परम सत्कार्य गुरु जी की साजी निवाजी गुरु रूप साध संगत जियो सतगुरु गुरु ग्रंथ साहिब महाराज जी दा अनंत वार धन्यवाद है जिन्हां दी कृपा दा सदका नित नेम अनुसार सत संगत दा अमोलक समा प्राप्त हो रहा है। सर्वत जीवां दे भले वास्ते सतगुरु जी ने कृपा करके शामां दे नित नेमां दी बख्शिश कीती है। अपने सेवक सिखां दियां अरदासां सरवण करके उन्हां नूं जीवन दा सच्चा सुच्चा मार्ग दर्शाउण वास्ते शुभ कामनावां पूर्ण करन वास्ते गुरु जी ने हुक्मनामे बख्शे हन। आप माई भाई बड़भागी हो, तंता दे जोग हो जो गुरु महाराज दे बख्शे हुए सुभागे समय तो लाहा लैण वास्ते शरीर दे आलस राम नूं छड़ के संसारी कम्मां धंदियां नूं संकोच के गुरु जी के दर्शनां दी प्यास गुरु जी के बचनां दी भुख लै के गुरचरणां विच सजे हो सरवण भगती कर रहे हो। सतगुरां ने अपार कृपा कीती है चल रहे इन्हां सुभागे समयां विच महान गुरपुरब तिलक जन्यू राखा प्रवतां का कीनो बड़ो कलू मैं साका साधन हेत इति जिन करी शीश दिया पर सी ना चरी। श्री गुरु तेग बहादुर महाराज हिंद की चादर उन्हां दे शहीदी गुरपुरब समूह संगतां ने बाणी दे अखंड जाप गुरु के लंगरां दी सेवा सिमरन कथा कीर्तन दे लाहे लेके सतगुरां दे प्यार सत्कार विच गुरपुरब मनाए हन। नाल ही अज जिथे शहीदी गुरपुरब है उथे गुरसिख प्यारे धन गुरु गोबिंद सिंह महाराज उन्हां दा गुरगद्दी दिवस ओ भी सिख संगतां ने मनाया है। हे सुभागे समया इन्हां गुरपुरबां दे प्रथाए गुरु जी की बख्शी हुई बुद्धि गुरु जी दे बख्शे बल दे नाल गुरु घर दे कीर्तनीए ढाडी सिंह रागी सिंह साडे सत्कार योग गुरु के वजीर साहिबान कथा द्वारा संगतां दे नाल गुरमत दी रोशनी विच विचार सांझे करदे आए हन। जो लड़ीवार कथा चल रही है सतगुरां ने कृपा कीती है सब ते उत्तम हर की कथा ओ कथा सानू बख्शिश कीती है गुरु महाराज ने राय बलवंड जी राय सत्ता जी गुरु की नगरी श्री अमृतसर साहिब विखे महान संगतां दे कठ विच श्री गुरु अर्जन देव जी दे सन्मुख जो वड्डे साहिबां दी उपमा वडियाई कर रहे हन। आपां कई दिनां तों उस वार दी विचार चल रही है। इह सतवीं पौड़ी है जो राय सत्ता जी ने उचारण कीती है जिहदे विच सोढ़ी सुल्तान सतगुर गुरु रामदास महाराज जी दी महिमा वड्याई उन्हां दी करनी उन्हां दा उच्चा सुच्चा जीवन सानू दस के सानू ज्ञान बख्श रहे हन। उस जीवन दे मार्ग विच चल के असी भी रस्ते ते तुर सकीए मार्ग ते चल सकीए। तन तन रामदास गुर
ਜਿਨ ਸਿਰੇ ਅਤਨੇ ਸਵਾਰਿਆ। ਸਤਿਗੁਰ ਗੁਰੂ ਰਾਮਦਾਸ ਮਹਾਰਾਜ ਜੀ ਤੁਸੀਂ ਧੰਨ ਹੋ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੜੀ ਵੱਡੀ ਕਿਰਪਾ ਕੀਤੀ, ਗੁਰਸਿੱਖੀ ਦੀ ਦਾਤ ਬਖਸ਼ੀ, ਫਿਰ ਤੁਹਾਨੂੰ ਕਿਰਪਾ ਕੀਤੀ, ਆਪਣੀ ਸਪੁੱਤਰੀ ਦਾ ਰਿਸ਼ਤਾ ਦਿੱਤਾ, ਫਿਰ ਤੀਜੀ ਕਿਰਪਾ ਕੀਤੀ ਕਿ ਆਪਣੀ ਉਮਰ ਵੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰੂ ਅਮਰਦਾਸ ਜੀ ਨੇ ਬਖਸ਼ੀ। 6 ਸਾਲ 11 ਮਹੀਨੇ 19 ਦਿਨ ਦੀ ਉਮਰ, ਇਹ ਕਹਿ ਲੋ ਕਿ 11 ਦਿਨ ਘੱਟ 7 ਸਾਲ ਦੀ ਉਮਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਭਾਈ ਜੇਠਾ ਜੀ ਨੂੰ ਬਖਸ਼ੀ। ਜਿਨ ਸਿਰਿਆ ਇੱਥੇ ਤੱਕ ਸਿਰਜਣਾ ਕਰਦੇ ਰਹੇ, ਰਿਸ਼ਤਾ ਦੇਣਾ, ਉਮਰ ਦੇਣੀ, ਗੁਰਸਿੱਖੀ ਦੀ ਬਖਸ਼ਿਸ਼ ਕਰਨੀ, ਜਿਹਨੂੰ ਗੁਰਸਿੱਖੀ ਬਖਸ਼ ਦੇਵੇ ਗੁਰੂ, ਉਹਦਾ ਨਵਾਂ ਜੀਵਨ ਸਿਰਜਣਾ ਸ਼ੁਰੂ ਹੋ ਜਾਂਦਾ, ਨਵਾਂ ਜੀਵਨ ਆਰੰਭ ਹੋ ਜਾਂਦਾ। ਤੇ ਹੁਣ ਸਵਾਰਿਆ ਗੁਰਸਿੱਖ ਪਿਆਰਿਓ, ਸਿਰੇ ਦੀ ਗੱਲ, ਸਵਾਰਨਾ ਕੀ ਹੁੰਦਾ ਹੈ? ਚੜਾਈ ਕਰਦੇ ਹੋ, ਲਪਾਈ ਕਰਦੇ ਹੋ, ਤਾਕੀਆਂ ਦਰਵਾਜੇ ਲਾਉਂਦੇ ਹੋ, ਆਖਰ ਦੇ ਵਿੱਚ ਮਕਾਨ ਨੂੰ ਅਨੀਸ਼ਲ ਟੱਚ ਹੁੰਦੀ ਹੈ, ਆਖਰ ਦੇ ਵਿੱਚ ਸ਼ਿੰਗਾਰਿਆ ਜਾਂਦਾ, ਸਵਾਰਿਆ ਜਾਂਦਾ। ਪਹਿਲਾਂ ਨੀ ਡੈਕੋਰੇਸ਼ਨ ਦੀਆਂ ਚੀਜ਼ਾਂ ਪਹਿਲਾਂ ਹੀ ਨਹੀਂ ਰੱਖ ਦੀਦੀਆਂ ਲਿਆ ਕੇ, ਪਹਿਲਾਂ ਉਹਨੂੰ ਬਣਾਈ ਦੇ, ਉਸ ਤੋਂ ਬਾਅਦ ਉਹਨੂੰ ਡੈਕੋਰੇਟ ਕਰੀ ਦੇ। ਗੁਰੂ ਮਹਾਰਾਜ ਨੇ, ਸਤਿਗੁਰ ਪਾਤਸ਼ਾਹ ਨੇ ਕੈਸਾ ਸਵਾਰ ਦਿੱਤਾ, ਕੈਸਾ ਸੁੰਦਰ ਬਣਾ ਦਿੱਤਾ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਕਿੱਥੇ ਪਹੁੰਚਾ ਦਿੱਤੇ? ਧੰਨ ਧੰਨ ਰਾਮਦਾਸ ਗੁਰੂ, ਗੁਰੂ ਨਾਨਕ ਦੀ ਗੱਦੀ ਦੀ ਬਖਸ਼ਿਸ਼ ਕਰ ਦਿੱਤੀ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਗੋਈ ਕਰਾਮਾਤ, ਕੋਈ ਕਸਰ ਨਹੀਂ ਰਹੀ। ਜੋ ਸ਼ਕਤੀਆਂ, ਜੋ ਅਲੌਕਿਕ ਖੇਡਾਂ, ਜੋ ਬਖਸ਼ਾਂ ਅਕਾਲ ਪੁਰਖ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਖਸ਼ੀਆਂ, ਉਹੀ ਗੁਰੂ ਅੰਗਦ ਦੇਵ ਜੀ ਦੇ ਪਾਸ, ਉਹੀ ਗੁਰੂ ਅਮਰਦਾਸ, ਉਹੀ ਪੂਰਨ ਸਮਰੱਥਾ, ਪੂਰਨ ਸ਼ਕਤੀ, ਪੂਰਨ ਬ੍ਰਹਮ ਗਿਆਨ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲ ਹੈ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਧਾਰਿਆ, ਸਿਰਜਣਹਾਰ ਵਾਹਿਗੁਰੂ ਅਕਾਲ ਪੁਰਖ ਕਰਤਾ, ਅੰਤਰਜਾਮੀ ਜੋ ਸਿਰਜ ਰਿਹਾ, ਸੰਸਾਰ ਨੂੰ ਪੈਦਾ ਕਰ ਰਿਹਾ, ਉਸੇ ਦਾ ਰੂਪ ਗੁਰੂ ਨਾਨਕ ਦੇਵ ਮਹਾਰਾਜ, ਉਸੇ ਦਾ ਰੂਪ ਗੁਰੂ ਅੰਗਦ ਦੇਵ ਮਹਾਰਾਜ, ਗੁਰੂ ਅਮਰਦਾਸ ਜੀ, ਉਹਨਾਂ ਨੇ ਕਿਰਪਾ ਕਰਕੇ ਧਾਰਿਆ, ਆਪ ਜੀ ਨੂੰ ਸਥਾਪਿਤ ਕੀਤਾ, ਗੱਦੀ ਦੇ ਯੋਗ ਬਣਾ ਕੇ, ਸਾਰਾ ਗੁਣਾ ਸਪੁੰਨ ਕਰਕੇ ਤੁਹਾਨੂੰ ਗੱਦੀ ਤੇ ਵਿਰਾਜਮਾਨ ਕੀਤਾ। ਸਿਰਜਣਹਾਰੇ ਧਾਰਿਆ, ਜਦੋਂ ਇਹ ਵਸਤਾ ਬਖਸ਼ਿਸ਼ ਹੋ ਗਈ, ਫਿਰ ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰਨਮ ਸ਼ਿਕਾਰਿਆ, ਇਸ ਵਸਤਾ ਨੂੰ ਪੁੱਜ ਕੇ ਗੁਰੂ ਰਾਮਦਾਸ ਮਹਾਰਾਜ ਸਿੱਖ ਸੰਗਤਾਂ ਨੇ ਪਰਮਾਤਮਾ ਸਮਝ ਕੇ ਮੱਥੇ ਟੇਕੇ, ਇਹ ਨੀ ਗੁਰੂ ਰਾਮਦਾਸ ਚੌਥਾ ਗੁਰੂ ਸਮਝ ਕੇ, ਪਾਰ ਬ੍ਰਹਮ ਕਰਨਮ ਸ਼ਿਕਾਰਿਆ, ਸਾਕਸ਼ਾਤ ਪਰਮੇਸ਼ਰ ਦਾ ਰੂਪ ਸਮਝ ਕੇ ਪੂਜਾ ਕੀਤੀ, ਸਤਿਕਾਰ ਕੀਤਾ, ਨਮਸਕਾਰਾਂ ਕੀਤੀਆਂ। ਜਿਨ ਤੋਂ ਸੇਵਿਆ ਭਉ ਕਰ ਸੇਤ ਉਦਪਾਰ, ਜਿਨ੍ਹਾਂ ਨੇ ਵੀ ਪ੍ਰੇਮ ਭਾਵਨਾ ਦੇ ਨਾਲ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਸਿਮਰਿਆ, ਸੇਵਿਆ, ਅਰਾਧਿਆ, ਪੂਜਾ ਪਾਠ ਉਹਨਾਂ ਦੇ ਸਤਿਕਾਰ ਕੀਤਾ, ਉਹਨਾਂ ਦਾ ਸੰਸਾਰ ਵਿੱਚੋਂ ਪਾਰ ਉਤਾਰਾ ਕਰ ਦਿੱਤਾ। ਕੱਲ ਕਿੱਡੀ ਵੱਡੀ 2 ਦਿਨ ਕਥਾ ਚੱਲੀ, ਇੰਦਰ ਵਰਗਿਆਂ ਨੇ ਆ ਕੇ ਵੀ ਗੁਰੂ ਮਹਾਰਾਜ ਦੇ ਚਰਨ ਪਰਸੇ, ਉਹਨੂੰ ਵੀ ਵੱਡੇ ਸੰਕਟ ਵਿੱਚੋਂ ਕੱਢ ਗਏ, ਉਹਦਾ ਰਾਜ ਅਮਰ ਕੀਤਾ, ਰਾਕਸ਼ਾਂ ਤੋਂ ਬਚਾਇਆ। ਤੇ ਲਭ ਲੋਭ ਕਾਮ ਕ੍ਰੋਧ, ਇਹ ਜਿਹੜੇ ਵਿਕਾਰ ਸਾਡੇ ਅੰਦਰ ਨੇ ਗੁਰਸਿੱਖ ਪਿਆਰਿਓ, ਇੱਥੇ ਹੁਣ ਇੱਕ ਸ਼ਬਦ ਵਰਤਦੇ ਨੇ ਰਾਏ ਸਤਾ ਜੀ, ਇਹ ਇਕੱਲੇ ਨੀ ਕੱਢੇ। ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ 5 ਨੇ, ਇਹ ਇਕੱਲੇ ਨੀ ਕੱਢੇ, ਸਭ ਪਰਿਵਾਰ ਸਮੇਤ ਪਰਿਵਾਰ ਦੇ ਹੀ ਕੱਢ ਦਿੱਤੇ। ਆਖੋ ਸਤਨਾਮ, ਮਾਰ ਕੱਢੇ ਤੁਧ ਸਭ ਪਰਿਵਾਰ ਸਮੇਤ ਪਰਿਵਾਰ ਦੇ। ਇਹਨੂੰ ਹੁਣ ਸਮਝਣਾ ਪਊ ਇਹਨਾਂ ਦਾ ਪਰਿਵਾਰ ਕੀ ਹੈ। ਦੇਖੋ ਰਾਗ ਮਾਲਾ ਵਿੱਚ ਜਿੱਥੇ ਰਾਗ 6 ਦੱਸੇ ਨੇ, ਉੱਥੇ ਉਹਨਾਂ ਦਾ ਪਰਿਵਾਰ ਵੀ ਦੱਸਿਆ ਮਹਾਰਾਜ ਨੇ ਨਾਲ।
ਪੁੱਤਰ ਕੌਣ ਨੇ, ਘਰ ਵਾਲੀਆਂ ਕੌਣ ਨੇ, ਰਾਗ ਏਕ ਸੰਘ ਪੰਚ ਬਰੰਗਨ, ਸੰਘ ਅਲਾਪੇ ਆਠੋ ਨੰਦਨ, ਘਰ ਵਾਲੀਆਂ ਵੀ ਦੱਸੀਆਂ, ਉਹਨਾਂ ਦੇ ਪੁੱਤਰ ਵੀ ਦੱਸੇ। ਇੱਥੇ ਹੁਣ ਗੰਭੀਰ ਸ਼ਬਦ ਵਰਤ ਗਏ ਕਿ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਗੁਰੂ ਰਾਮਦਾਸ ਜੀ ਨੇ ਕੱਢ ਦਿੱਤਾ, ਪਰ ਉਹਨਾਂ ਦਾ ਪਰਿਵਾਰ ਸਮੇਤ, ਕੱਲੇ ਕੱਲੇ ਨੂੰ ਨੀ ਕੱਢਿਆ, ਕੱਲੇ ਕਾਮ ਨੂੰ ਨੀ ਕੱਢਿਆ, ਕ੍ਰੋਧ ਨੂੰ ਨੀ ਕੱਢਿਆ, ਸਿੱਖਾਂ ਦੇ ਮਨ ਵਿੱਚੋਂ ਲੋਭ ਮੋਹ ਨੂੰ ਨੀ ਕੱਢਿਆ, ਗੁਰਮੁਖ ਪਿਆਰੇ ਉਹ ਸਮੇਤ ਪਰਿਵਾਰ, ਇਹ ਪੰਜ ਹਨ, ਪੰਜ ਕੱਲੇ ਨੀ ਪ੍ਰੇਮੀਓ, ਇਹਨਾਂ ਪੰਜਾਂ ਦੇ ਜੁਦੇ ਜੁਦੇ ਪਰਿਵਾਰ ਹਨ। ਅਜਿਹੇ ਆਖੋ ਸਤਨਾਮ। ਕਾਮ ਦਾ ਕੀ ਪਰਿਵਾਰ ਪਰਿਵਾਰ ਹੈ? ਕਾਮ ਦਾ ਪਰਿਵਾਰ ਸੰਸਾਰ ਹੈ। ਕਾਮਨਾ ਤੋਂ ਬਿਨਾਂ ਸੰਸਾਰ ਨਹੀਂ ਲੱਭਣਾ, ਕਾਮਨਾ ਹੋਵੇਗੀ ਸੰਸਾਰ ਮਿਲੇਗਾ। ਮਾਂ ਬਾਪ ਨੂੰ ਕਾਮਨਾ ਹੋਈ ਹੈ ਤਾਂ ਪੁੱਤਰ ਪੈਦਾ ਹੋਇਆ, ਕਾਮਨਾ ਹੋਈ ਹੈ ਉਹਨੂੰ ਪੜ੍ਹਾਉਣਾ, ਕਾਮਨਾ ਹੋਈ ਹੈ ਉਹਨੂੰ ਵਿਆਹਣਾ, ਵਿਆਹਣ ਦਾ ਭਾਵ ਅੱਗੇ ਪੀੜ੍ਹੀ ਚੱਲੇ, ਉਹ ਸੰਸਾਰ ਆ ਗਿਆ ਗੁਰਸਿੱਖ ਪਿਆਰਿਓ, ਸੰਸਾਰ ਦੀ ਉਹ ਕਾਮਨਾ ਹੈ। ਜਿੱਥੇ ਕਾਮਨਾ ਹੈ ਉੱਥੇ ਸੰਸਾਰ ਹੈ। ਮੈਂ ਦੁਬਾਰਾ ਬੋਲਣ ਲੱਗਿਆ ਇਹਨੂੰ, ਗੱਲ ਨੂੰ ਹੁਣ ਧਿਆਨ ਨਾਲ ਸੁਣ ਲਿਓ। ਜਿੱਥੇ ਕਾਮਨਾ ਹੈ ਉੱਥੇ ਸੰਸਾਰ ਹੈ, ਜਿੱਥੇ ਭਾਵਨਾ ਹੈ ਉੱਥੇ ਨਿਰੰਕਾਰ ਹੈ। ਅਜਿਹੇ ਆਖੋ ਸਤਨਾਮ। ਕਾਮਨਾ ਤੋਂ ਸੰਸਾਰ ਮਿਲੇਗਾ, ਭਾਵਨਾ ਤੋਂ ਨਿਰੰਕਾਰ ਮਿਲੇਗਾ। ਇਹ ਅਸੀਂ ਥੋੜਾ ਜਿਹਾ ਬਦਲ ਗਏ ਇਹਨੂੰ ਵਰਤਣ ਖਾਤਰ। ਮੈਂ ਅੱਗੇ ਕਹਿੰਦਾ ਆਇਆ ਤੁਹਾਨੂੰ, ਚੀਜ਼ ਕਿੰਨੀ ਚੰਗੀ ਹੋਵੇ ਉਹ ਨਿਰਭਰ ਹੁੰਦੀ ਹੈ ਉਹਦੀ ਵਰਤੋਂ ਦੇ ਉੱਤੇ, ਤੇ ਤੂੰ ਵਰਤੋਂ ਕਿਵੇਂ ਕਰ ਰਹੇ। ਗੱਡੀ ਕਿੰਨੀ ਵੀ ਚੰਗੀ ਹੋਵੇ, ਮਹਿੰਗੀ ਲੈ ਲਿਓ, ਜੇ ਵਰਤੋਂ ਗਲਤ ਹੈ ਸਿਰੇ ਨੀ ਪੁੱਜੋਗੇ। ਗੱਡੀ ਸਸਤੀ ਓ ਲੈ ਲਿਓ 500 ਪਾਉਂਡ ਦੀ, ਜੇ ਵਰਤੋਂ ਠੀਕ ਕਰ ਰਹੇ ਹੋ ਲੰਮਾ ਸਫ਼ਰ ਤੈਅ ਕਰ ਦੂਗੀ, ਲੰਮੇ ਸਫ਼ਰ ਤੋਂ ਘਰ ਨੂੰ ਮੋੜ ਲਿਆਵੇਗੀ। ਹਰ ਚੀਜ਼ ਬਾਹਰੀ ਦੀ ਤੋਕੇ ਕਹਾਉਂਦੀ ਹੈ ਕਿ ਬਿਖ ਅੰਮ੍ਰਿਤ ਕਰਤਾਰ ਉਪਾਏ, ਸੰਸਾਰ ਬਿਰਖ ਕੋ ਦੋਏ ਫਲ ਲਾਏ। ਜੇ ਅੰਮ੍ਰਿਤ ਰੱਬ ਨੇ ਪੈਦਾ ਕੀਤਾ ਤਾਂ ਜ਼ਹਿਰ ਕਿਹੜਾ ਕਿਸੇ ਹੋਰ ਨੇ ਕੀਤੀ, ਸਭ ਕੁਝ ਕੀਤਾ ਹੀ ਉਹਨੇ। ਜੇ ਚਾਨਣਾ ਉਹਨੇ ਪੈਦਾ ਕੀਤਾ, ਹਨੇਰਾ ਵੀ ਤਾਂ ਰੱਬ ਨੇ ਹੀ ਕੀਤਾ। ਜੇ ਗੁਣ ਉਹਨੇ ਪੈਦਾ ਕੀਤੇ ਨੇ, ਔਗੁਣ ਕਿਸੇ ਹੋਰ ਨੇ ਨੀ ਕਰੇ। ਅੱਜ ਕਹੇ ਆਖੋ ਸਤਨਾਮ। ਕਿਉਂਕਿ ਕਾਰਨ ਕਾਰਨ ਪ੍ਰਭ ਏਕ ਹੈ, ਦੂਜਾ ਤਾਂ ਹੈ ਹੀ ਨੀ ਕੁਝ ਬਣਾਉਣ ਵਾਲਾ। ਫਿਰ ਸਵਾਲ ਪੈਦਾ ਹੋਇਆ ਕਿ ਬਿਖ ਵੀ ਉਹਨੇ, ਅੰਮ੍ਰਿਤ ਨੇ ਬਿਖ ਦੀ ਲੋੜ ਕੀ ਸੀ? ਸੱਚ ਉਹਨੇ ਪੈਦਾ ਕੀਤਾ, ਝੂਠ ਦੀ ਕੀ ਲੋੜ ਪਈ? ਚਰਨਾ ਉਹਨੇ ਪੈਦਾ ਕਰਤਾ ਸੀ, ਹਨੇਰੇ ਦੀ ਲੋੜ ਕੀ ਪਈ? ਜੇ ਗੁਣ ਪੈਦਾ ਕਰਤੇ ਰੱਬ ਨੇ ਤੇ ਔਗੁਣਾਂ ਦੀ ਲੋੜ ਕੀ ਪੈ ਗਈ? ਆ ਲੋੜ ਹੁਣ ਬਾਣੀ ਦੱਸ ਰਹੀ ਹੈ, ਪੜ੍ਹੇ ਲਿਖੇ ਬੈਠੇ ਹੋ, ਕਿੰਨੀ ਲੋੜ ਹੈ। ਗੁਣਾਂ ਦਾ ਪਤਾ ਹੀ ਤਾਂ ਲੱਗਦਾ ਜੇ ਔਗੁਣ ਹੈਗੇ। ਇਹ ਚਾਨਣੇ ਦਾ ਪਤਾ ਹੀ ਤੁਹਾਨੂੰ ਤਾਂ ਹੈ ਜੇ ਹਨੇਰਾ ਹੈਗਾ। ਜੇ ਹਨੇਰਾ ਨਾ ਹੁੰਦਾ ਤੁਸੀਂ ਚਾਨਣਾ ਕਹਿੰਦੇ ਕਿਹਨੂੰ? ਕਿੱਥੋਂ ਲੱਭਦੇ ਚਾਨਣਾ? ਗੁਰਮੁਖ ਪਿਆਰੇ, ਉਹ ਸੱਚ ਦਾ ਪਤਾ ਹੀ ਤਾਂ ਲੱਗ ਰਿਹਾ ਜੇ ਝੂਠ ਹੈਗਾ। ਜੇ ਝੂਠੇ ਨਾ ਹੁੰਦਾ ਤੁਸੀਂ ਸੱਚ ਕਹਿੰਦੇ ਕਿਹਨੂੰ? ਅਸਲੀ ਚੀਜ਼ ਦਾ ਪਤਾ ਹੀ ਤਾਂ ਲੱਗਦਾ ਜੇ ਨਕਲੀ ਹੈਗੀ। ਇਹਨੂੰ ਹੁਣ ਦੂਜੇ ਸਮਝਾਂ ਸ਼ਬਦਾਂ ਵਿੱਚ ਸੁਣਿਓ। ਜਿਹਨੂੰ ਨਕਲੀ ਚੀਜ਼ ਦਾ ਪਤਾ ਨਹੀਂ ਉਹ ਅਸਲੀ ਦੀ ਪਛਾਣ ਨਹੀਂ ਕਰ ਸਕੇਗਾ। ਜਿਹਨੂੰ ਝੂਠ ਦਾ ਪਤਾ ਨਹੀਂ ਸੱਚ ਨੂੰ ਸਾਰੀ ਜ਼ਿੰਦਗੀ ਨਹੀਂ ਸਮਝ ਸਕੇਗਾ ਕੀ ਹੁੰਦਾ। ਜਿਹਨੂੰ ਹਨੇਰੇ ਦਾ ਪਤਾ ਨਹੀਂ ਉਹਨੂੰ ਚਰਨੇ ਦਾ ਗਿਆਨ ਹੋਣਾ ਹੀ ਨਹੀਂ। ਅੱਜ ਕਹੇ ਆਖੋ ਸਤਨਾਮ। ਨਹੀਂ ਹੋਵੇਗਾ। ਅੰਧੇ ਨੂੰ ਹਨੇਰੇ ਦਾ ਪਤਾ ਹੀ ਨਹੀਂ, ਚਰਨਾ ਕਿੱਥੋਂ ਲੱਭੂਗਾ? ਇਸੇ ਕਰਕੇ ਬਾਣੀ ਵਿੱਚ ਝੂਠ ਦਾ ਜ਼ਿਕਰ ਬਹੁਤ ਜ਼ਿਆਦੇ, ਬਹੁਤ ਜ਼ਿਆਦੇ। ਥਾਂ ਪਰ ਥਾਂ ਮੋਹਰੇ ਲਾਤੀ ਕਿ ਸਭ ਕੁਝ ਹੈ ਕੂੜ, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਵੈਸਣ, ਕੂੜ ਕਾਇਆ, ਕੂੜ ਕੱਪੜ, ਕੂੜ ਰੂਪ ਅਪਾਰ, ਕੂੜ ਮੀਆਂ, ਕੂੜ ਬੀਵੀ, ਖਪ ਹੋਏ ਖਾਰ, ਸਭ ਕੁਝ ਕੂੜ। ਮੈਂ ਖਿਮਾ ਮੰਗ ਕੇ ਫੇਰ ਕਹਿੰਦਾ ਤੁਹਾਨੂੰ, ਜਦ ਤੱਕ ਤੁਹਾਨੂੰ ਝੂਠ ਦਾ ਗਿਆਨ ਨਾ ਹੋਇਆ ਨਾ, ਸੱਚ ਦਾ ਗਿਆਨ ਨਹੀਂ ਹੋਵੇ।
ਇਸੇ ਕਰਕੇ ਬਾਰ ਬਾਰ ਝੂਠ ਦਾ ਵਰਣਨ ਹੋ ਰਿਹਾ, ਬਾਰ ਬਾਰ ਕਹਿ ਰਹੇ ਨੇ। ਗੁਰਮੁਖ ਪਿਆਰਿਓ, ਸੱਚ ਦਾ ਗਿਆਨ ਹੋਵੇ ਤੈਨੂੰ, ਕਈ ਤਾਂ ਔਖੇ ਹੀ ਹੋ ਜਾਂਦੇ ਬਾਣੀ ਸੁਣ ਕੇ, ਕਹਿੰਦੇ ਕੂੜਦੇ ਹੀ ਉਹੀ ਸ਼ਬਦ ਪੜ੍ਹੀ ਜਾਂਦੇ ਜਿਹੜੇ ਫਿਊਨਰਲ ਨੂੰ ਲਿਜਾਣ ਵਾਲੇ ਅੱਜ ਕੇ ਅਕੂ ਸਤਨ। ਇੱਥੇ ਆਏ ਅਸੀਂ ਸੰਗਤ ਕਰਨੇ, ਇਹ ਮਰਨ ਦੀਆਂ ਗੱਲਾਂ ਕਰੀ ਜਾਂਦੇ। ਹੋ ਗੁਰਮੁਖ ਪਿਆਰਿਓ, ਜੋ ਜੀਵਨ ਮਰਨਾ ਜਾਣੇ ਬਸ, ਇਹਨੂੰ ਸਮਝਿਓ ਤੁਗਨੂੰ। ਕਬੀਰ ਸਾਹਿਬ ਕਹਿੰਦੇ ਜਿਹਨੂੰ ਮਰਨਾ ਆ ਗਿਆ ਉਹਨੂੰ ਜਿਉਣਾ ਆ ਗਿਆ, ਅੱਜ ਕੇ ਆਖੋ ਸਤ। ਜਿਹਨੂੰ ਮਰਨਾ ਹੀ ਨਹੀਂ ਆਇਆ ਉਹਨੂੰ ਜਿਉਣ ਦਾ ਕੀ ਪਤਾ। ਕਿਵੇਂ ਕਰੋਗੇ ਮੈਨੂੰ, ਆਪਣੇ ਮੌਤ ਯਾਦ ਨੀ, ਮਰਨ ਦੀ ਪੜ੍ਹਾਈ ਨੀ ਸਿੱਖੀ, ਇਸ ਕਰਕੇ ਜ਼ਿੰਦਗੀ ਦਾ ਪਤਾ ਹੀ ਨੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਕੀ ਕਰਨਾ ਸੀ ਕੀ ਨਹੀਂ ਕਰਨਾ ਸੀ, ਕਿੱਥੇ ਜਾਣਾ ਸੀ ਕਿੱਥੇ ਨਹੀਂ ਜਾਣਾ ਸੀ, ਕਿਉਂਕਿ ਪਤਾ ਹੀ ਨੀ, ਮਰਨ ਦਾ ਹੀ ਪਤਾ ਨੀ, ਉਹ ਤਾਂ ਵਿਸਰ ਗਏ। ਤੇ ਜਿਹਨੂੰ ਮੌਤ ਯਾਦ ਨਹੀਂ ਹੈ ਉਹਦੀ ਜ਼ਿੰਦਗੀ ਦੇ ਵਿੱਚ ਆਨੰਦ ਨਹੀਂ ਰਹੇਗਾ, ਵਿਕਾਰ ਕਰੇਗਾ, ਔਗਣ ਕਰੇਗਾ, ਮਨ ਮਰਜ਼ੀ ਕਰੇਗਾ। ਜਿਹਦੇ ਮੌਤ ਯਾਦ ਹੈ ਉਹ ਰੱਬ ਦੀ ਭੈ ਵਿੱਚ ਰਹੇਗਾ, ਅੱਜ ਕੇ ਆਖੋ ਸਤਨਾਮ। ਮੈਂ ਨਹੀਂ ਕਹਿੰਦਾ, ਗੁਰੂ ਨਾਨਕ ਦੇ ਬਚਨ ਸੁਣਾਵ। ਮਹਾਰਾਜ ਕਹਿੰਦੇ ਨਿਕਟ ਬੁੱਝੇ ਸੋ ਬੁਰਾ ਕਿਉਂ ਕਰੇ। ਜਿਹੜਾ ਮੌਤ ਨੂੰ ਨੇੜੇ ਸਮਝਦਾ ਉਹ ਤੋਂ ਮਾੜਾ ਕੰਮ ਹੋਏ ਨਹੀਂ ਸਕਦਾ। ਕਿੱਥੇ ਚੋਰੀ ਕਰੂਗਾ, ਕਿੱਥੇ ਕਿਸੇ ਨੂੰ ਮਾੜਾ ਬੋਲੂਗਾ, ਕਿੱਥੇ ਹਉਮੈ ਕਰੂਗਾ। ਉਹਨੂੰ ਯਾਦ ਹੈ ਅਗਲੇ ਸਾਹ ਦਾ ਤਾਂ ਪਤਾ ਨਹੀਂ ਹੈ, ਅੱਜ ਕੇ ਆਖੋ ਸਤ। ਕਿਉਂ ਕਿਸੇ ਨੂੰ, ਤੁਲਸੀ ਵਰਗਿਆਂ ਨੇ ਤਾਂ ਹੀ ਲਿਖਿਆ, ਤੁਲਸੀ ਇਸ ਜਹਾਨ ਮੈਂ ਭਾਂਤ ਭਾਂਤ ਕੇ ਲੋਗ, ਸਭਸੇ ਹੱਸ ਕਰ ਬੋਲੀ ਹੈ ਨਦੀ ਨਾਮ ਸੰਜੋ। ਪਤਾ ਹੀ ਨਹੀਂ ਇਸ ਬੰਦੇ ਨੇ ਦੁਬਾਰਾ ਮਿਲਣਾ ਕਿ ਨਹੀਂ ਮਿਲਣਾ, ਕਿਉਂ ਵਿਗਾੜਨਾ, ਕਿਉਂ ਕਿਸੇ ਨੂੰ ਬੁਰਾ ਬਚਨ ਬੋਲਣਾ। ਅਗਲੇ ਸਾਹ ਦਾ ਤਾਂ ਪਤਾ ਨਹੀਂ ਹੈ, ਪਰ ਜ਼ਿਆਦਾ ਗੱਲ ਭੁੱਲ ਜਾਂਦੀ ਹੈ ਆਪਾਂ ਨੂੰ, ਭੁੱਲੀ ਹੋਈ ਹੈ ਕਿ ਕੀਲੇ ਗੱਡੇ ਵੇ ਆ, ਆਪਾਂ ਨੇ ਕਿੱਥੇ ਜਾਣਾ, ਇਹ ਤਾਂ ਬਾਪੂ ਬੇਬੇ ਚਲੇ ਗਏ, ਆਪਾਂ ਤਾਂ ਇੱਥੇ ਰਹਿਣਾ। ਤਾਂ ਹੀ ਫਿਰ ਕਹਿਣਾ ਪਿਆ ਭਗਤਾਂ ਨੂੰ ਫਰੀਦਾ, ਕਿੱਥੇ ਤੈਂਡੇ ਮਾਪਿਆਂ, ਜਿੰਨੀ ਤੂੰ ਜਣੇ ਉਹੇ ਤੈ ਪਾਸੋਂ ਇਹ ਲੱਦ ਗਏ, ਤੂੰ ਅਜੇ ਨਾ ਪਤੀਣੇ ਹੋਏ, ਤੈਨੂੰ ਅਜੇ ਵੀ ਭਰੋਸਾ ਨਹੀਂ ਆਇਆ, ਤੈਨੂੰ ਅਜੇ ਵੀ ਅਕਲ ਨਹੀਂ ਆਈ ਕਿ ਮੈਂ ਵੀ ਜਾਣੇ। ਨਹੀਂ ਕਹਿ ਰਹੀ ਹੈ ਬਾਣੀ, ਕਿਉਂ ਝੂਠਦੀ ਗੱਲਾਂ ਕਰ ਰਹੀ ਹੈ, ਕਿਉਂ ਝੂਠ ਸੁਣਾ ਰਹੀ ਹੈ ਬਾਰ ਬਾਰ। ਝੂਠੇ ਪ੍ਰਮਾਣ, ਜਗ ਝੂਠਾ, ਰਿਸ਼ਤੇ ਝੂਠੇ, ਸਰੀਰ ਝੂਠਾ, ਮਾਇਆ ਝੂਠੀ, ਇਹ ਗੱਲਾਂ ਤਾਂ ਇੱਥੇ ਨੇ। ਅਸਮਾਨ ਝੂਠਾ, ਚੰਦਰਮਾ ਝੂਠਾ, ਸੂਰਜ ਝੂਠਾ, ਸਤ ਪਤਾਲ ਆਕਾਸ਼ ਝੂਠੇ, ਇੰਦਰਪੁਰੀ ਮੈਂ ਸਰ ਪਰ ਮਰਨਾ, ਬ੍ਰਹਮਪੁਰੀ ਨੇ ਚਲ ਨਹੀਂ ਰਹਿਣਾ, ਸ਼ਿਵਪੁਰੀ ਕਾ ਹੋਏਗਾ ਕਾਲਾ, ਤ੍ਰੈਗੁਣ ਮਾਇਆ ਬਿਨਸ ਬਤਾਲਾ। ਬਰਮਿੰਗਮ ਦੀਆਂ ਕੋਠੀਆਂ ਨੂੰ ਸੱਚ ਮੰਨੀ ਬੈਠੇ ਨੇ, ਪੰਜਾਬ ਵਿਚ ਕੋਠੀ ਪਾਇਆ ਵਾ, ਇੱਥੇ ਆ ਕੇ ਸੱਤ ਦਿਨ ਤਾਂ ਨੀਂਦ ਨਹੀਂ ਆਉਣੀ ਵੀ ਮੇਰੀ ਕੋਠੀ ਨੂੰ ਲੋਕ ਦੇਖਣ ਆਉਂਦੇ ਹੋਣੇ, ਅੱਜ ਕੇ ਆਖੋ ਸੱਤ ਨੂੰ। ਉਹ ਇਹ ਤੁਕਾਂ ਕਾਹਤੇ ਲਿਖਦੇ ਆ, ਤੈਨੂੰ ਕੋਈ ਅਕਲ ਆ ਜਾਵੇ ਕਿ ਇੰਦਰਪੁਰੀ ਨੇ ਢਹਿ ਜਾਣਾ, ਤੂੰ ਨੂਰ ਮਹਿਲ ਨੂੰ ਕਿੱਥੇ ਚੱਕੀ ਫਿਰੇਗਾ, ਅੱਜ ਕੇ ਆਖੋ ਸੱਤ ਨੂੰ, ਤੂੰ ਬਗਵਾੜੇ ਨੂੰ ਕਿੱਥੇ ਬਿਠਾ ਲਏਗਾ। ਇੰਦਰਪੁਰੀ ਮੈਂ ਸਰ ਪਰ ਮਰਨਾ, ਦੁਨੀਆਂ ਨੂੰ ਪੈਦਾ ਕਰਨ ਵਾਲਾ ਬ੍ਰਹਮਪੁਰੀ ਨੇ ਚੱਲ ਨਹੀਂ ਰਹਿਣਾ, ਉਹ ਵੀ ਖਤਮ ਹੋ ਜਾਣੀ। ਸ਼ਿਵਪੁਰੀ ਗਾ ਹੋਏਗਾ ਕਾਲਾ, ਜਿਹੜਾ ਲੋਕਾਂ ਨੂੰ ਮੌਤ ਮਾਰਦਾ, ਸ਼ਕਾਲ ਕਰਦਾ, ਉਹਦੀ ਪੂਰੀ ਵੀ ਇੱਕ ਦਿਨ ਵਿਨਾਸ਼ ਹੋ ਜਾਣੀ, ਉਹ ਵੀ ਖਤਮ ਹੋ ਜਾਣੀ। ਇਹ ਕਿਉਂ ਝੂਠਦੀਆਂ ਗੱਲਾਂ, ਸਾਨੂੰ ਪ੍ਰਤੱਖ ਤੈਨੂੰ ਸੱਚ ਦਾ ਪਤਾ ਲੱਗ ਜਾਵੇ। ਇਹਦੀ ਮੋਟੀ ਮਿਸਾਲ ਦਵਾਂ, ਇੱਕ ਖੋਟਾ ਪਾਉਂਡ ਹੈ, ਖੋਟਾ ਰੁਪਈਆ ਹੈ, ਤੁਹਾਨੂੰ ਪਤਾ ਨਹੀਂ ਹੈ ਖੋਟਾ ਹੈ, ਸਾਂਭ ਸਾਂਭ ਕੇ ਜੇਬ ਵਿਚ ਪਾ ਕੇ ਰੱਖੋਗੇ, ਗਿਰ ਨਾ ਜਾਵੇ, ਪਤਾ ਨਹੀਂ ਖੋਟਾ ਹੈ। ਜਿੱਦਣ ਪਤਾ ਲੱਗ ਗਿਆ, ਵਗਾ ਕੇ ਨਾਲੀ ਵਿਚ ਮਾਰੇਗਾ, ਅੱਜ ਕੇ ਆਖੋ ਸਾਧਨ। ਉਗਰ ਗਿਆ ਜੈਸੇ ਖੋਟਾ ਢਬੂਆ, ਨਦਰ ਸਰਾਫਾ ਆਇਆ। ਇਹ ਜੱਗ ਕਿਉਂ ਸਾਂਭ ਸਾਂਭ ਕੇ ਰੱਖੇ ਹੈ, ਇਹ ਸਰੀਰ ਮਾਇਆ ਕਿਉਂ ਸਾਂਭ ਸਾਂਭ ਕੇ ਰੱਖੀ ਹੈ, ਪਤਾ ਨਹੀਂ ਲੱਗਿਆ ਵੀ ਖੋਟੀ ਹੈ, ਅੱਜ ਕੇ ਆਖੋ ਸਾਧਨ, ਪਤਾ ਨਹੀਂ ਲੱਗਿਆ। ਜਿੱਦਣ ਪਤਾ ਲੱਗ ਗਿਆ ਬਸ,
गुजरान रह जूगा, पकड़ हट जूगी तेरी। सुनो हुण गुरु रामदास दी महिमा विच, उहने कल्ले काम नू नहीं कढ़िया, कामनामा नू कढ़ दिता। इच्छावां कामनामा तो संसार मिलदा, ते आपां वरत रहे पुठी इस गल नू, वरतों ठीक नहीं रही। कामनामा छड़नियां नहीं है, वरतों ठीक करो। की वरतों करनी है? जद रब कोल आओ, भावना लेके आओ, गुरुद्वारे आओ भावना लेके आओ, मंदिर जाओ भावना लेके जाओ, जद संसार कोल जाओ कामना लेके जाओ। दोवें गल्लां ने, क्योंकि संसार ने कामना बिना मिलना नहीं, करनी पऊगी काम। ये मेरा पुत है, कुड़ मैं भाई है, चाचा है, अपने खेत भी जाऊंगे, कामना लेके जाना पऊगा। मेरे खेत ने, मेरा ट्यूबवेल है, मेरा ट्रैक्टर है। संसार कामना नाल जुड़िया जांदा, भगवान भावना नाल जुड़िया जांदा। पर उल्ट गल हो गई, हुण आपां गुरुद्वारे आउने हैं, मैं भी बिचे हैं, मैं भी तो सोच के ही आउंदा होणा वी अज किन्ने पाउंड होणगे, अज के हुकम सतनाम। सही गल ने, कोई नवी गल थोड़ो। जद असी गुरु कोल आउणे कामना लेके आवांगे, मेरा यह काम सवार दवे, राजी कर दवे, सरोर चला दवे, बालियां दी अरदासा मेरे कोल ही आउणियां, मैं करदा तां है नहीं। बाबा जी अरदास कर दो, मैं पक्का हो जावा, अज के बाद दसा। बाबा खुद कच्चा तुरिया फिरदा ते तुहानू पक्के कराऊंगा। मैं विजिटल वीजा लाके आया तो तुहानू मोहर ही अनला दूंगा सिटीजनशिप की। केड़िया गल्लां तुसी गुरसिख प्यारे हो, कदे अपने आप नू पक्का बनाउण दी कोशिश नहीं कीती, कागजां नू पक्का बनाउण दी कोशिश कर ली। होर कमा, मकान पक्का बनाउण दी कोशिश कर ली, आ देही रूपी मकान नू पक्का बनाउण दी कोशिश नहीं कीती, रेते दही चकी फिरदा, ये मिट्टी कटे दी चक्की फिर। असी गुरु कोल जाने हुण कामना लेके, कोई करोड़ां विचों करोड़ विच इक की है जेड़ा गुरु कोल भावना लेके आवे। कौन? कोट मदे को बिरला सेवक, होर सगले व्यवहारी, व्यवहारी कामना। करोड़ां विचों कोई इक जिदे भावना, हुण तुसीं पुछोगे केड़ी भावना, पता किवें लगू? एथे जे तां संसार नूं मंगोगे, पदार्थ नूं मंगोगे, किरत नूं मंगोगे, तेरे कोल काम ने। जे कोई करोड़ां विचों इक अद्धा आके कह दे मैनू जग दी लोड़ नहीं, मैनू तेरी लोड़ है, अज के आखो सतनाम। भावना मिल गई, भावना पैदा, ओनू कहांगे तू भावना नाल आए, तेरी लोड़ है, बस और कुछ नहीं। ओ भावना, ये तो कदे गल होई हो नहीं, सब कुछ दिता है तुहानू ते मैनू रब ने। कदे की है गुरु ग्रंथ साहब नू आके समैतक गुरुद्वारे के सच्चे पातशाह तू बहुत कुछ देता, हुण कोई लोड़ नहीं? कदे भी नहीं। यही आके कहांगे नित, सचे पातशाह तू पिछलियां गल्लां छड्ड, अज दस की दन्ना, अज के आखो सतनाम। पिछला तेरा दत्ता खादा पीता तू हुण दी गल कर। जद भी गुरु कोल गए कामना लेके गए, जद संसार कोल गए मेरा पुत मेरी कोठी मेरी कार, मेरे पुत धियां मेरा बंगला मेरी जमीन, सब कुछ भावना संसार नाल जुड़ गई। खतरे की घंटी बजाउण लगे, ये जिन्ना असी गुरुद्वारियां मंदिरां विच कामनामा लेके आए, ये गुरुद्वारे मंदिर कमर्शियल दुकाना बन गईयां, आखो सतनाम। व्यापार कड्डे बन गए धर्म स्थान, क्योंकि व्यापार कुछ देना है कुछ लेना है। मैं लंगर कराऊंगा मेरा फलाना काम कर दे, आखो सतनाम। मैं खंड पाठ कराऊंगा मेरे नूं पक्का करा दे, मैं खंड पाठ कराऊंगा ट्रक लेके दे दे। ये सब भावना
ਜਿੰਨੇ ਧਰਮ ਸਥਾਨ ਅਸੀਂ ਵਿਗਾੜਤੇ, ਇੱਥੇ ਭਾਵਨਾ ਕੁਝ ਨਹੀਂ ਤੈਥੋਂ ਲੈਣਾ, ਤੂੰ ਮੇਰਾ ਬਣ ਜਾ ਬਸ ਮੈਨੂੰ। ਹੁਣ ਤੁਸੀਂ ਕਹੋਗੇ ਵੀ ਜੱਗ ਧੀਆਂ ਪੁੱਤ ਕਿੱਥੇ ਗਏ, ਚਾਰ ਭਾਈ ਮੁੰਡੇ, ਹੁਣ ਤਾਂ ਇਹਨਾਂ ਨੂੰ ਆਪਣੇ ਬਣਾਈ ਫਿਰਦੇ ਨਾ, 15-20 ਦੀ ਫੈਮਿਲੀ ਹੋਊਗੀ, ਬਣਾਈ ਫਿਰਦੇ ਨਾ, ਜੇ ਇਹਨੂੰ ਆਪਣਾ ਬਣਾ ਲਓ। ਸੁਣਦੇ ਪੜ੍ਹਦੇ ਤਾਂ ਬਹੁਤ ਵਾਰ ਹੈ, ਜੇ ਇੱਥੇ ਕਹਿ ਦੋ ਤੂੰ ਮੇਰਾ ਬਣ ਜਾ, ਫੇਰ ਕੀ ਮਿਲੂਗਾ? ਚਾਰ ਪੁੱਤ ਨੀ ਤੇਰੇ ਰਹਿਣਗੇ, ਭਾਈ ਨੀ, ਘਰ ਵਾਲੀ ਨੀ, ਸੱਸ ਸਹੁਰੇ ਨੀ, ਚਾਚੇ ਤਾਏ ਮਾਮੇ ਫੁੱਫੜ ਨਾਨੇ ਨੀ ਤੇਰੇ ਰਹਿਣਗੇ। ਜੇ ਤੂੰ ਮੇਰਾ ਹੋਏ ਰਹੇ ਸਭ ਜੱਗ, ਸਾਰਾ ਜੱਗੇ ਤੇਰਾ ਹੋ ਜੂਗਾ। ਹੁਣ ਤਾਂ ਚਾਰ ਕੁ ਭਾਈਆਂ ਨੂੰ ਚੱਕੀ ਫਿਰਦਾ ਮੇਰੇ, ਕਹਿ ਦਿੰਦੇ ਹੋ ਮੇਰਾ ਭਰਾ ਕੈਨੇਡਾ ਰਹਿੰਦਾ, ਮੇਰਾ ਭਰਾ ਸਮੈਥਿਕ ਰਹਿੰਦਾ, ਮੇਰਾ ਭਰਾ ਚੀਨ ਰਹਿੰਦਾ, ਇਟਲੀ ਰਹਿੰਦਾ, ਮੈਨੂੰ ਨੀ ਤਾਂ ਕਹਿੰਦੇ। ਕਿੰਨੀ ਕੁ ਗਿਣਤੀ? 10-20-50 ਦੀ। ਜੇ ਇਹਨੂੰ ਬਣਾ ਲਈਏ ਸਾਰਾ ਜੱਗੇ ਤੇਰਾ ਬਣ ਜਾਵੇ, ਪਰ ਨਹੀਂ ਬਣਾਇਆ। ਕਾਮਨਾ ਸੰਸਾਰ ਪੈਦਾ ਕਰਦੀ ਹੈ, ਇਹਨੂੰ ਠੀਕ ਵਰਤੋ ਪਿਆਰਿਓ। ਗੁਰੂ ਕੋਲ ਭਾਵਨਾ ਲੈ ਕੇ ਜਾਓ, ਸੰਸਾਰ ਕੋਲ ਕਾਮਨਾ ਲੈ ਕੇ ਜਾਓ। ਕਾਮਨਾ ਤੋਂ ਬਿਨਾਂ ਜੱਗ ਨਾਲ ਨਹੀਂ ਵਰਤਿਆ ਜਾਣਾ, ਤੇ ਭਾਵਨਾ ਤੋਂ ਬਿਨਾਂ ਰੱਬ ਨਾਲ ਨਹੀਂ ਵਰਤਿਆ ਜਾਣਾ। ਉਹ ਗੋਬਿੰਦ ਭਾਓ ਭਗਤ ਦਾ ਭੁੱਖ, ਆਪਾਂ ਉਲਟ ਵਰਤਣ ਲੱਗ ਗਏ। ਦੂਸਰੀ ਗੱਲ ਲਭ ਲੋਭ, ਲੋਭ ਦਾ ਪਰਿਵਾਰ ਕੀ ਹੈ? ਸਭ ਨੂੰ ਪਤਾ ਤੁਹਾਨੂੰ, ਇਹ ਤਾਂ ਪਾਤੋ ਲਈ ਲੱਖ ਲੋਭ ਦਾ ਪਰਿਵਾਰ ਹੈ। ਗੁਆਂਢੀ ਦੀ ਜ਼ਮੀਨ ਵੀ ਮੈਂ ਖਰੀਦ ਲਵਾਂ, ਅੱਜ ਕਿਹਾ ਖੋ ਸਤਨਾਮ, ਜੋ ਕੁਛ ਹੋਵੇ ਮੇਰਾ ਹੋਵੇ, ਸਗਾ ਭਰਾਈ ਭਾਵੇਂ ਭੁੱਖਾ ਮਰੇ, ਜ਼ਮੀਨ ਮੇਰੀ, ਘਰ ਮੇਰਾ, ਕੋਠੀ ਮੇਰੀ। ਇਹ ਕਿਉਂ ਲਈ ਫਿਰਦੇ ਆ ਲੋਕ? ਕਿਉਂ ਲੋਕਾਂ ਨੂੰ ਦੇ ਦਿੱਤੀ ਤੂੰ ਚੀਜ਼ ਸਭ ਕੁਝ? ਨਾਲੇ ਬਾਣੀ ਨੇ ਇਸ ਪਰਿਵਾਰ ਨੂੰ ਕਹਿ ਦਿੱਤਾ, ਆਪਣੇ ਖਾਤਰ ਕਿਹਾ, ਦੁਰਯੋਧਨ ਖਾਤਰ ਨਹੀਂ ਕਿਹਾ। ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ, ਬਾਰਹਿ ਜੋਧਨ ਛਤਰ ਚੱਲੇ ਥਾ, ਦੇਹੀ ਗਿਰਜਨ ਖਾਈ। ਰਾਵਣ ਨੇ ਤਿੰਨੇ ਲੋਕ ਜਿੱਤੇ ਸੀ, ਤੁਹਾਨੂੰ ਭੁਲੇਖਾ ਤਾਂ ਨਹੀਂ? ਵੀ ਲੰਕਾ ਦਾ ਹੀ ਰਾਜਾ ਸੀ ਉਹ? ਨਾ ਨਾ ਨਾ, ਦੇਵਤੇ ਵੀ ਜਿੱਤ ਲਏ ਸੀ, ਰਾਕਸ਼ ਵੀ ਜਿੱਤ ਲਏ ਸੀ, ਤਿੰਨੇ ਲੋਕ। ਇੰਨਾ ਲੱਭ, ਸਭ ਕੁਝ ਮੇਰਾ ਹੀ ਹੋ ਜਾਵੇ ਬਸ, ਦੇਵ ਲੋਕ ਵੀ ਮੇਰਾ ਮੇਰੇ ਅਧੀਨ ਹੋਵੇ ਤੇ ਰਾਕਸ਼ ਵੀ ਮੇਰੇ ਅਧੀਨ ਹੋਵੇ। ਕਰ ਲੇ, ਡਿਗਰੀ ਕੀ ਮਿਲੀ ਹੈ, ਪਦਵੀ ਕੀ ਮਿਲੀ ਹੈ? ਗੁਰੂ ਗ੍ਰੰਥ ਸਾਹਿਬ ਬਹੁਤ ਸੋਹਣੀ, ਬੜੇ ਹਾਰ ਪਾਏ ਆ ਗੁਰੂ ਗ੍ਰੰਥ ਸਾਹਿਬ ਨੇ। ਮਹਾਰਾਜ ਕਹਿੰਦੇ ਮੂਰਖ ਰਾਵਣ ਕਿਆ ਲੈ ਗਿਆ, ਮੂਰਖ ਦੀ ਡਿਗਰੀ ਮਿਲੀ ਹੈ। ਇਹ ਮੇਰਾ ਬਸ ਲੱਭ, ਲੋਭ ਕਹੂਗਾ ਕਿਸੇ ਕੋਲ ਕੁਝ ਨਹੀਂ ਚਾਹੀਦਾ। ਦੂਜੀ ਲੋਭ ਦਾ ਇੱਕ ਗੁਣ ਹੈ, ਜੋ ਮੇਰੇ ਕੋਲ ਹੈਗਾ ਹੁਣ ਜਾਵੇ ਨਾ, ਅੱਜ ਕਹੇ ਆਖੋ ਸਤ, ਬਸ ਨਿਕਲੇ ਨਾ ਆਵੇ। ਇਹ ਪਰਿਵਾਰ ਹੈ ਲੋਭ ਦਾ ਸਾਡੇ ਅੰਦਰ। ਉਹ ਭਲਿਆ ਮਨਸ਼ਾ, ਤੂੰ ਕਹਿੰਦਾ ਮੇਰੇ ਕੋਲੋਂ ਚੀਜ਼ ਨਾ ਜਾਵੇ, ਮੇਰੀ ਮਾਇਆ ਨਾ ਘਟੇ, ਜ਼ਮੀਨ ਨਾ ਘਟੇ, ਤੈਨੂੰ ਪਤਾ ਹੀ ਨਹੀਂ ਹੈ ਵੀ ਮੈਂ ਵੀ ਚੱਲਿਆ ਜਾਣਾ ਹੈ, ਅੱਜ ਕਹੇ ਆਖੋ ਸਤ। ਤੂੰ ਪੈਸਿਆਂ ਨੂੰ ਕਹਿੰਦਾ ਮੇਰੇ ਕੋਲੋਂ ਨਾ ਜਾਣਾ, ਕੋਈ ਪਰਿਵਾਰ ਦਾ ਮੈਂਬਰ ਮੇਰੇ ਕੋਲੋਂ ਨਾ ਵਿਛੜੇ। ਨਹੀਂ ਨਹੀਂ, ਜਾਤੀ ਤਾਂ ਮਾਰ, ਮੈਂ ਵੀ ਚੱਲੇ, ਨਹੀਂ ਮੇਰਾ ਹੀ ਮੇਰਾ ਬਸ। ਮਹਾਤਮਾ ਬੁੱਧ ਇੱਕ ਜਗ੍ਹਾ ਗਏ ਹੋਏ ਸੀ, ਉਸ ਪਿੰਡ ਵਿੱਚ ਇੱਕ ਭੈਣ ਬੀਬੀ, ਬੜਾ ਉੱਚਾ ਸੁੱਚਾ ਜੀਵਨ, ਦੇਵੀ ਰੂਪ, ਘਰ ਵਾਲਾ ਚੜਾਈ ਕਰ ਗਿਆ, ਚੜਾਈ ਕਰਨ ਤੋਂ ਬਾਅਦ ਪੁੱਤਰ ਜੰਮਿਆ, ਇੱਕੋ ਇੱਕ ਪੁੱਤਰ, ਬੇ ਆਸਰਾ। ਵੱਡਾ ਹੋਇਆ ਉਹ ਪੁੱਤਰ ਵੀ ਚੜਾਈ ਕਰ ਗਿਆ, ਸਾਰੀ ਰਾਤ ਮੋਹ ਵਿੱਚ ਰੋਂਦੀ ਰਹੀ, ਕੌਣ ਜਾਵੇ ਇਹੋ ਜਿਹੇ ਗਰੀਬ ਦੇ ਕੋਲ? ਨਹੀਂ ਜਾਂਦੇ, ਤੁਸੀਂ ਵੀ ਗੁੱਸਾ ਨਾ ਕਰਿਓ। ਤੁਹਾਡੇ ਪਿੰਡ ਕਿਸੇ ਗਰੀਬ ਦਾ ਕੁੜੀ ਦਾ ਵਿਆਹ ਹੋਵੇ ਨਾ, ਭੋਗ ਤੇ ਮੱਥਾ ਟੇਕਣ ਨਹੀਂ ਜਾਓਗੇ?
ਐਮਐਲਏ ਨੂੰ ਬਣਾ ਕੇ 20,000 ਉਹਦੀ ਚਾਹ ਤੇ ਖਰਚ ਦੋਗੇ, ਅੱਜ ਕੇ ਹਕੂ ਸਾਧਨਾ ਉਹਨੂੰ ਚਾਹ ਪਿਲਾਉਣ ਤੇ 50,000 ਖਰਚ ਦੋਗੇ, ਅਮੀਰ ਗਰੀਬ ਦੀ ਕੁੜੀ ਨੂੰ ਤੁਸੀਂ ਸ਼ਗਨ ਪਾਉਣ ਨਹੀਂ ਜਾਓਗੇ ਪਿੰਡ ਚ। ਬਦਲ ਗਿਆ ਢਾਂਚਾ ਆਪਣਾ। ਪਿੰਡਾਂ ਵਿਚ ਸਾਡੀਆਂ ਬੇਬੇ ਆ, ਇਹਨਾਂ ਨੂੰ ਵੀ ਪਤਾ ਸਾਰੀਆਂ ਨੂੰ, ਜੇ ਤਾਂ ਤੁਹਾਡੇ ਇਲਾਕੇ ਚ ਕਿਸੇ ਐਮਐਲਏ ਦੀ ਕੁੜੀ ਦਾ ਵਿਆਹ ਹੈ, ਫਿਰ ਤਾਂ ਬਿਨਾਂ ਹੀ ਕਹੇ ਤੇ ਦੁੱਧ ਦੇ ਡਰੰਮ ਪਹੁੰਚਾ ਦੇਣੇ ਆ 20-20 ਕੋ, ਬਿਨਾਂ ਹੀ ਮੰਗੇ ਤੇ। ਜਿੱਦਣ ਪਿੰਡ ਚ ਗਰੀਬ ਦੀ ਕੁੜੀ ਦਾ ਵਿਆਹ ਹੈ, ਉਹ ਬਾਲਟੀ ਲਈ ਘਰ ਘਰ ਮੰਗਦਾ ਫਿਰਦਾ ਦੁੱਧ। ਸਾਡੀ ਬੇਬੇ ਨਾ ਚੁੱਲ੍ਹੇ ਮੂਹਰੇ ਬੈਠੀ ਉੱਥੇ ਕਹਿ ਦਿੰਦੀ, ਅੱਜ ਤਾਂ ਕੱਟਾ ਹੀ ਟੁੰਗ ਗਿਆ, ਅੱਜ ਕਿਹਾ ਕੋਈ ਸਾਧਨ। ਜਿੱਦਣ ਗਰੀਬ ਦੀ ਕੁੜੀ ਦਾ ਵਿਆਹ ਹੈ, ਉਸ ਦਿਨ ਕੱਟੇ ਨੂੰ ਨਹੀਂ ਹੁੰਦਾ, ਊਂ ਕੱਟੇ ਨੂੰ ਮਾਂ ਦੇਖਣ ਨਹੀਂ ਦੇਣੀ ਕਿੱਥੇ ਹੈ, ਅੱਜ ਕਿਹਾ ਖੁਸ਼। ਕਿਹੜੀ ਸਟੇਟਸ ਵਿਚ ਪੈ ਗਏ ਤੁਸੀਂ, ਸਿੱਖੀ ਸੁਖੀ ਨੇੜੇ ਨਹੀਂ ਹੈ ਆਪਣੇ, ਇਹ ਤਾਂ ਸਿੱਖੀ ਦੀਆਂ ਗੱਲਾਂ ਹੀ ਨੇੜੇ ਨੇ, ਕੰਮ ਕਿਉਂ ਚੱਲੀ ਜਾਂਦਾ ਹੈ? ਪਤਾ ਸਾਡੇ ਬਜ਼ੁਰਗਾਂ ਨੇ ਨੀਹਾਂ ਬਹੁਤ ਪੱਕੀਆਂ ਭਰਤੀਆਂ, ਅੱਜ ਕਿਹਾ ਖੁਸ਼, ਤਾਂ ਹੀ ਆਪਣਾ ਕੰਮ ਚੱਲੀ ਜਾਂਦਾ, ਨਹੀਂ ਤਾਂ ਗੜਬੜ। ਉਹ ਗਰੀਬਣੀ ਰੋਈ ਗਈ, ਕੋਈ ਨਾ ਗਿਆ, ਇੱਕੋ ਪੁੱਤ ਪਤੀ ਸਿਰ ਪਰ ਨਹੀਂ ਹੈ, ਕਿਸੇ ਦੇ ਖਿਰਦੇ ਨੂੰ ਖਿੱਚੀ ਉਹਦੀ ਚੀਕ, ਵੱਜੀ ਸੱਟ। ਕਹਿਣ ਲੱਗਾ, ਭੈਣ ਪਿੰਡ ਵਿਚ ਆਏ ਹੋਏ ਨੇ ਮਹਾਤਮਾ ਬੁੱਧ, ਪੁੱਗੀ ਹੋਈ ਆਤਮਾ, ਬਹੁਤ ਉੱਚੀ ਬਿਰਤੀ ਸੀ ਉਹਨਾਂ ਦੀ, ਜੇ ਉਹਨਾਂ ਨੂੰ ਪੜ੍ਹੋ ਨੇੜੇ ਜਾਓ, ਜਾ ਬੇਨਤੀ ਕਰ, ਸ਼ਾਇਦ ਤੇਰੇ ਪੱਲੇ ਖੈਰ ਪੈ ਜਾਵੇ। ਪੁੱਜੀ ਆਤਮਾ, ਮਰੇ ਬੱਚੇ ਨੂੰ ਚਰਨਾਂ ਚ ਧਰਤਾ ਮਹਾਤਮਾ ਬੁੱਧ ਦੇ, ਕੂਕਾ ਮਾਰੇ ਤੁਸੀਂ ਸਾਧੂ ਹੋ, ਪੁੱਗੇ ਹੋਏ ਅਵਤਾਰ ਬੁੱਧ, ਇੱਕੋ ਇੱਕ ਬੱਚਾ ਇਹਨੂੰ ਜਿਉਂਦਾ ਕਰ ਦੋ। ਮਹਾਤਮਾ ਬੁੱਧ ਕਹਿੰਦੇ, ਧੀਏ ਬਹਿ ਜਾ, ਜਿਉਂਦਾ ਕਰ ਦੇ, ਏਦਾਂ ਕਰ, ਇਹਨੂੰ ਪਿਆਰਨ ਦੇ ਮੇਰੇ ਕੋਲ, ਆ ਪਿੰਡ ਵਿਚ ਜਾ, ਮੈਨੂੰ 1 ਲੱਪ ਚੌਲਾਂ ਦੀ ਲਿਆ ਕੇ ਦੇ ਦੇ ਤੇ ਤੇਰੇ ਮੁੰਡੇ ਨੂੰ ਮੈਂ ਜਿਉਂਦਾ ਕਰ ਦਿੰਦਾ, 1 ਲੱਪ ਚੌਲਾਂ। ਜਦ ਉਹ ਤੁਰਨ ਲੱਗੀ, ਮਹਾਤਮਾ ਬੁੱਧ ਕਹਿੰਦੇ, ਧੀਏ ਖਿਆਲ ਰੱਖੀ, ਚੌਲ ਉਸ ਘਰ ਤੋਂ ਲਿਆਉਣੇ ਜਿਸ ਘਰ ਚੋਂ ਕਿਸੇ ਦੀ ਅਰਥੀ ਨਾ ਨਿਕਲੀ ਹੋਵੇ, ਉਸ ਘਰ ਤੋਂ ਕਿਸੇ ਨੂੰ ਮੜੀਆਂ ਨੂੰ ਨਾ ਲੈ ਕੇ ਫਿਰ ਉਹਨਾਂ ਨੂੰ ਨਾ ਤੁਰੇ ਹੋਣ। ਤੁਰ ਪੀ, ਸੱਟ ਸੀ ਬੁੱਧ ਦੀ, ਜਾ ਕੇ ਚੌਲ ਮੰਗੇ 1 ਮੁੱਠੀ। ਉਹ ਕਹਿੰਦੇ, ਸ਼ੇਰ ਲੈ ਜਾ ਮੁੱਠੀ ਦੀ ਕੀ ਗੱਲ, ਭਰ ਲਿਆ ਹੀ ਕੋਈ ਧੀ ਭੈਣ ਕੌਲਾ। ਜਦ ਪੱਲੇ ਚ ਪਾਉਣ ਲੱਗੀ, ਕਹਿੰਦੀ, ਇੱਕ ਗੱਲ ਦੱਸ, ਵੀ ਤੁਹਾਡੇ ਘਰ ਚੋਂ ਕਿਸੇ ਦੀ ਅਰਥੀ ਤਾਂ ਨਹੀਂ ਉੱਠੀ? ਕਹਿੰਦੀ, 1 ਦੀ ਬਹੁਤ ਉੱਠ ਗਏ, ਅੱਜ ਕੇ ਆਖੋ ਸਰ, ਦੂਜੇ ਘਰ ਗਈ, ਚੌਲ ਜਿੰਨੇ ਮਰਜ਼ੀ ਲੈ ਜਾ, ਅਰਥੀਆਂ ਇੱਥੋਂ ਵੀ ਨਿਕਲੀਆਂ ਨੇ। ਤੀਜੇ ਚੌਥੇ ਜਾਂ 7ਵੇਂ ਘਰ ਗਈ, ਮੁੜੇ ਆਈ ਬਸ। ਮਹਾਤਮਾ ਬੁੱਧ ਕਹਿਣ ਲੱਗੇ, ਲਿਆ ਧੀਏ ਚੌਲ, ਬੱਚੇ ਨੂੰ ਰਾਜੀ ਕਰੀਏ, ਜਿਉਂਦਾ ਕਰੀਏ। ਬੱਚਾ ਚੁੱਕਿਆ, ਬੋਲੀ ਨੀ, ਬੱਚਾ ਚੁੱਕ ਕੇ ਤੁਰ ਪਈ ਪਿੱਛੇ ਨੂੰ। ਮਹਾਤਮਾ ਬੁੱਧ ਕਹਿੰਦੇ, ਕੀ ਗੱਲ ਹੋ ਗਈ, ਤੂੰ ਤੇ ਬੱਚੇ ਨੂੰ ਜਿਉਂਦਾ ਕਰਾਉਣ ਆਈ ਸੀ, ਇਹਨੂੰ ਚੁੱਕੇ ਕਿਉਂ ਮੁੜਵੀ? ਨਾ ਹੁਣ ਰੋਨੀ ਹੈ, ਨਾ ਕੋਈ ਗੱਲ ਨਾ ਬਾਤ, ਤੈਨੂੰ ਚੌਲ ਲੈਣ ਭੇਜਿਆ ਸੀ। ਉਹ ਧੀ ਭੈਣ ਕਹਿਣ ਲੱਗੀ, ਮਹਾਂਪੁਰਸ਼ੋ, ਮੈਨੂੰ ਤਾਂ ਚੌਲ ਨਹੀਂ ਮਿਲੇ, ਚੌਲ ਤਾਂ ਨਹੀਂ ਮਿਲੇ ਜਿਹੜੀ ਸ਼ਰਤ ਸੀ, ਪਰ ਤੁਸੀਂ ਜੋ ਕੁਝ ਮੈਨੂੰ ਦੇਣਾ ਸੀ ਦੇ ਤਾ, ਹੁਣ ਪੁੱਤ ਨੂੰ ਜਿਉਂਦਾ ਕਰਨ ਦੀ ਲੋੜ ਨਹੀਂ ਹੈ, ਅੱਜ ਕੇ ਆਖੋ ਸਭ, ਤੁਸੀਂ ਜੋ ਕੁਝ ਦੇਣਾ ਸੀ ਦੇ ਤਾ, ਮੈਂ ਚੱਲੀ, ਇਹ ਜੋ ਕੁਛ ਮੇਰੇ ਨਾਲ ਹੋਇਆ ਇਹ ਤੇ ਘਰ ਘਰ ਹੋ ਰਿਹਾ, ਤੁਸੀਂ ਮੈਨੂੰ ਸਮਝਾਉਣਾ ਹੀ ਸੀ, ਸਮਝਾਤਾ, ਹੁਣ ਮੈਨੂੰ ਕੋਈ ਦੁੱਖ, ਆਪਾਂ ਨੇ ਨੀ ਇਹ ਗੱਲ ਮੰਨੀ, ਮੇਰਾ ਹੈ ਸਭ ਕੁਝ, ਐਸੀ ਪਕੜ, ਲਭ ਲੋਭ ਕਾਮ
आ गया। अहम एदा परिवार की है, खतरनाक परिवार है, एदा परिवार है 84 लाख जूनी। ये हौमे ही तुहानू 84 लाख जूनी का गेड़ा दवा रही है। हौम विच आया, हौम विच गया, हौम विच जमया, हौम विच क्रोध, क्रोध का परिवार की है। इथे परिवार शब्द वरते सत्ता जी ने अखरी अर्थ करके तो लंघ जाते। आप परिवार का पता होना चाहिए केड़ा परिवार कढ दिता कला नहीं। तो गुरमुख प्यारे हो आनंद ता छेवें पातशाह ने यही लिया ना। फिर जहांगीर नू कहंदे मैं कले ने नहीं निकलना कैद विचों, जेड़ा सारा परिवार बैठा है इनू भी कड अज के आखो। कले निकल जाते थे तो मर गए सी बिचे 52 राजे नहीं, सारे नू आनंदे उदन आने। गुरसिख प्यारियो क्रोध का परिवार आ जिन्नी कल कलेश है झगड़ा ये सारे झगड़े क्रोध। हे क्रोधं कल मूल क्रोधं करुणा ना उपरजते। ये जो कुछ बोल रहे हैं मैं संस्कृत का श्लोक है उदे ही अर्थ ने। हे कामंग नरक विश्रामंग बहु जो नी भरमावने। हे लोभा लंपट संग मेरे। कले कले का परिवार संस्कृत विच पंजवें पातशाह ने दसिया। जेड़ा क्रोध है ये कला दी जड़ है। कोई कौड़ा बोल पिया क्रोध आया ही नहीं, झगड़ा होना ही नहीं। किसी ने गलत गल कहती क्रोध आया ही नहीं, झगड़ा कितों होगा। क्रोध आया नहीं पंजाबी बोलो ते डांग चकी नहीं। अज के आखो सतना ये परवाह। काम क्रोध लोभ मोह अहंकार मोह मोदा परिवार की है, बहुत खतरनाक परिवार। ये पंजे खतरनाक नहीं है, इन्हों का परिवार बहुत खतरनाक। दरिया का वहन खतरनाक नहीं होंदा, उदा हड़ खतरनाक होंदा है। अज के आखो समुद्र खतरनाक नहीं होंदा, जद उहदे विच छल्लां उठ खड़न ओ खतरनाक होंदी। यही कहता ना काम खतरनाक है, ना मोह ना लोभ। की खतरनाक है लोभ लहर अत नीजर वाजे काया डूबे के सुबह। जद लोभ दियां छल्लां उठ दियां ने हद बंदी टप दे उदो ये छल्लां तेनू खतर करगा। बस बीबियां बैठियां अपने मुंडे नू चाहे 6 बार कुट लेन। गुआंढण ने एक लुका मारता ते पंचायत कठी हो गई। अज के आखो सतन मो गुरसिख प्यारे होर सुन लो पंजाबियां दी गल। मैनू खेती दियां गल्लां बहुत याद आउंदियां क्योंकि मैं करदा। सवेरे अपन जांदे नहीं खेतां कनी कणकां बीजियां हुण जे तां तुहाडे खेत विच झोटा बड़िया वे फिर तां सांगा लेके गंधाड़ी लेके उहनू बंदा बन्ना टपा के आऊंगा डांगा मार मार के। मेरा खेत देखो कणक नाल मोह, मेरी कणक अंद ए ठीक है तू बचा अपनी फसल नू पर एक छल उठदी है। छल ओ की है जे गुआंढी दे खांदा होवे ते कोल नू हौली दे के कह के जट लंघदा है देवत्या ला लै गफे। अज के अखोलवा सिखो अपने खेत विच झोटा गुआंढी दे देवता। ये लहर एक लोभ दी मोह दी अपनी चीज किन्नी प्यारी। अकबर बादशाह आगरे दे किले विच रहना हुंदा सी। तुहानू पता ही हिस्ट्री पढ़े मुगलां ने दिल्ली राज नहीं कीता आगरे कीता। ज्यादा समय उन्हों का आगरे ही बीते, दसम पातशाह भी आगरे ही मिले सी।
ਗੁਰਸਿੱਖ ਪਿਆਰਿਓ ਉਹਦਾ ਪੁੱਤਰ ਜਹਾਂਗੀਰ ਜਿਹਦਾ ਅਸਲੀ ਨਾਂ ਪਤਾ ਤੁਹਾਨੂੰ ਸਲੀਮ ਚਿਸ਼ਤੀ ਜਹਾਂਗੀਰ ਦਾ ਅਸਲੀ ਨਾਮ ਸੀ ਸਲੀਮ ਚਿਸ਼ਤੀ ਬੈਠੇ ਹੋਣੇ ਮੋਗੇ ਜਗਰਾਵਾਂ ਦੇ ਇੱਥੇ ਜਗਰਾਵਾਂ ਚਿਸ਼ਤੀ ਪੀਰਾਂ ਦੀ ਗੱਦੀ ਹੈ ਜਗਰਾਵਾਂ ਦੀ ਰੋਸ਼ਨੀ ਬਹੁਤ ਵੱਡਾ ਮੇਲਾ ਲੱਗਦਾ ਸਾਲ ਵਿੱਚ ਜਗਰਾਵਾਂ ਦੀ ਰੋਸ਼ਨੀ ਉਹ ਚਿਸ਼ਤੀ ਫਕੀਰ ਦੀ ਗੱਦੀ ਹੈ ਯਾਦ ਰੱਖਿਓ ਅਕਬਰ ਨੂੰ ਪੁੱਤ ਉਥੋਂ ਮਿਲਿਆ ਸੀ ਅੱਜ ਕੇ ਆਖੋ ਸਤਨਾਮ ਅਕਬਰ ਦੇ ਬੱਚਾ ਨਹੀਂ ਸੀ ਹੁੰਦਾ ਬਹੁਤ ਪੀਰ ਮਨਾ ਲਏ ਸੀ ਉੱਥੇ ਗਿਆ ਸੀ ਰਾਣੀਆਂ ਨੂੰ ਲੈ ਕੇ ਜਗਰਾਵਾਂ ਉਹ ਜਿਹੜਾ ਫਕੀਰ ਸੀ ਪੁੱਜਿਆ ਹੋਇਆ ਫਕੀਰ ਚਿਸ਼ਤੀ ਕਿਉਂ ਲਾਇਆ ਜਹਾਂਗੀਰ ਦੇ ਨਾਲ ਸਲੀਮ ਦੇ ਨਾਲ ਕਿਉਂਕਿ ਚਿਸ਼ਤੀ ਪੀਰਾਂ ਤੋਂ ਦਾਤ ਮਿਲੀ ਸੀ ਸਲੀਮ ਚਿਸ਼ਤੀ ਬੁੱਢੇ ਵਾਰੇ ਪੁੱਤ ਮਿਲਿਆ ਤੇ ਉਹ ਜਿਹੜੀ ਜਗਰਾਵਾਂ ਦੀ ਰੋਸ਼ਨੀ ਮੇਲਾ ਹੈ ਨਾ ਅਕਬਰ ਨੇ ਸ਼ੁਰੂ ਕੀਤੀ ਸੀ ਉਹ ਪੁੱਤ ਨੂੰ ਲੈ ਕੇ ਆਇਆ ਸੀ ਦੀਪਮਾਲਾ ਕਰਾਈ ਸੀ ਉਹਦੀ ਦਰਗਾਹ ਦੇ ਉੱਤੇ ਉਦੋਂ ਤੋਂ ਮੇਲਾ ਚੱਲਦਾ ਉਹ ਅਕਬਰ ਮੋਹ ਕੀ ਚੀਜ਼ ਹੈ ਆਗਰੇ ਦੇ ਬਾਗ ਵਿੱਚ ਗੋਦ ਵਿੱਚ ਲੈ ਲਿਆ ਆਪਣਾ ਪੁੱਤਰ ਗੋਲੀ ਗੋਲੀ ਤੋਂ ਸਲੀਮ ਚਿਸ਼ਤੀ ਜਹਾਂਗੀਰ ਬਣਿਆ ਜਿਹੜਾ ਬਾਅਦ ਵਿੱਚ ਪਿਆਰ ਕੀਤਾ ਤੇ ਗੋਲੀ ਨੂੰ ਕੋਲ ਵਧਾ ਕੇ ਕਹਿੰਦਾ ਨਾ ਦੇਖ ਮੇਰਾ ਸਲੀਮ ਕਿੰਨਾ ਸੁੰਦਰ ਹੈ ਗੋਲੀ ਨੇ ਕੀ ਕਹਿਣਾ ਸੀ ਹਾਂ ਬਾਦਸ਼ਾਹ ਸੁੰਦਰ ਹੈ ਹੋਰ ਮੋਹ ਨੇ ਛਾਲ ਮਾਰੀ ਇਹ ਤਾਂ ਸਭ ਤੋਂ ਹੀ ਸੁੰਦਰ ਹੈ ਗੋਲੀ ਕਹਿੰਦੀ ਹਾਂ ਉਹ ਗੋਲੀ ਨੇ ਕੀ ਕਹਿਣਾ ਸੀ ਸਭ ਤੋਂ ਸੁੰਦਰ ਹੋਰ ਛਾਲ ਮਾਰੀ ਜਾ ਤੈਨੂੰ ਛੁੱਟੀ ਸਾਰੇ ਆਗਰੇ ਵਿੱਚ ਘੁੰਮ ਜੇ ਕੋਈ ਬੱਚਾ ਮੇਰੇ ਸਲੀਮ ਤੋਂ ਤੈਨੂੰ ਸੁੰਦਰ ਮਿਲਿਆ ਮੈਨੂੰ ਲਿਆਈ ਤੈਨੂੰ ਇਨਾਮ ਦਊਂਗਾ ਮੋਹ ਦੀਆਂ ਛੱਲਾਂ ਗੋਲੀ ਕਹਿੰਦੀ ਕੋਈ ਨੀ ਉਹ ਸਿਆਣੀ ਸੀ ਘਰ ਜਾ ਕੇ ਉਹਨੇ ਆਰਾਮ ਕੀਤਾ ਕਿੱਥੇ ਟੋਲਦੀ ਨੇ ਫਿਰਨਾ ਸੀ ਆ ਗਈ ਸ਼ਾਮ ਨੂੰ ਤੇ ਕਿਹੜਾ ਬੱਚਾ ਲਿਆਂਦਾ ਉਹਨੇ ਆਪਣਾ ਬੱਚਾ ਬਹੁਤ ਕਰੂਪ ਨਲਾਇਆ ਵੀ ਨਹੀਂ ਮੂੰਹ ਲਿਬੜਿਆ ਹੋਇਆ ਪਾਟੇ ਕੱਪੜੇ ਗੋਦ ਵਿੱਚ ਪਾ ਕੇ ਢਾਕੇ ਲਿਆਂਦਾ ਅਕਬਰ ਕਹਿੰਦਾ ਲਿਆਂਦਾ ਮੇਰੇ ਪੁੱਤ ਤੋਂ ਸੁੰਦਰ ਮਿਲਿਆ ਕੋਈ ਕਹਿੰਦੀ ਮਿਲ ਗਿਆ ਤੇਰੇ ਪੁੱਤਰ ਤੋਂ ਬਹੁਤ ਸੁੰਦਰ ਕਹਿੰਦਾ ਦਿਖਾ ਜਦ ਕੱਪੜਾ ਚੱਕਿਆ ਗੰਦਾ ਕਰੂਪ ਬੱਚਾ ਗੋਲੀ ਦਾ ਖਿੱਚ ਗਿਆ ਆ ਇੰਨਾ ਗੰਦਾ ਬੱਚਾ ਤੂੰ ਤੁਹੀਨ ਕਰਦੀ ਹੈ ਮੇਰੇ ਬੱਚੇ ਦੀ ਕਿੱਦੀ ਸੁੰਦਰਤਾ ਇਹਦੇ ਵਿੱਚ ਮੇਰੇ ਸਲੀਮ ਦੀ ਕਿੱਥੇ ਲੀਸ਼ ਕਰੂਗਾ ਮੋਹ ਦੀਆਂ ਛੱਲਾਂ ਗੋਲੀ ਕਹਿੰਦੀ ਬਾਦਸ਼ਾਹ ਤੇਰੇ ਇਨਾਮ ਦੀ ਲੋੜ ਨਹੀਂ ਝਿੜਕਾ ਮਾਰ ਲੈ ਜੋ ਮਰਜ਼ੀ ਕਰ ਲੈ ਤੂੰ ਮੈਨੂੰ ਕਿਹਾ ਸੀ ਸਭ ਤੋਂ ਸੁੰਦਰ ਬੱਚਾ ਲਿਆਈ ਟੋਲ ਕੇ ਇਹ ਤੋਂ ਸੁੰਦਰ ਬੱਚਾ ਮੈਨੂੰ ਤਿੰਨ ਲੋਕਾਂ ਚ ਨਹੀਂ ਲੱਭਣਾ ਕਿਉਂਕਿ ਮੇਰਾ ਆਪਣਾ ਬੱਚਾ ਹੈ ਅੱਜ ਕੇ ਆਖੋ ਸਤਨਾਮ ਤੇਰੇ ਬੱਚੇ ਤੇ ਇਹ ਮੈਂ ਆਪਣੇ ਬੱਚੇ ਤੇ ਤੇਰੇ ਵਰਗੇ ਬੱਚਿਆਂ ਨੂੰ ਕੁਰਬਾਨ ਕਰ ਦੂੰਗਾ ਇਹ ਮੋਹ ਦੀਆਂ ਛੱਲਾਂ ਨੇ ਬਚ ਜਾਓ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਿੱਖਾਂ ਦੀ ਕਾਮ ਵਾਸ਼ਨਾ ਬੰਦ ਨਹੀਂ ਕੀਤੀ ਕਾਮ ਦੀਆਂ ਛੱਲਾਂ ਜੋ ਉਹਦਾ ਪਰਿਵਾਰ ਸੀ ਉਹ ਕੱਢ ਦਿੱਤਾ ਕ੍ਰੋਧ ਦੀਆਂ ਛੱਲਾਂ ਟੱਪ ਜਾਂਦੀਆਂ ਤੁਹਾਡੇ ਘਰਾਂ ਚ ਵੀ ਮਾਂ ਨੂੰ ਬੁਰਾ ਬਚਨ ਬੋਲਣਾ ਪਿਓ ਨੂੰ ਬੁਰਾ ਬਚਨ ਬੋਲਣਾ ਸਮਝੋ ਕ੍ਰੋਧ ਛੱਲਾਂ ਮਾਰ ਕੰਡਿਆਂ ਤੋਂ ਬਾਹਰ ਹੋਇਆ ਨਹੀਂ ਸਮਝਣ ਦਿੰਦਾ ਲੋਭ ਜਦੋਂ ਛੱਲਾਂ ਮਾਰਦਾ ਲੋਭ ਬਿਨਾਂ ਸਰਨਾ ਨਹੀਂ ਹੈ ਦਰਿਆਵਾਂ ਬਿਨਾਂ ਸਰਨਾ ਨਹੀਂ ਪਰ ਹੜ ਨਾ ਆਉਣ ਅੱਜ ਕੇ ਆਖੋ ਸਤ ਚਾਹੀਦੀਆਂ ਨੇ ਸਮੁੰਦਰ ਚਾਹੀਦੇ ਨੇ ਪਰ ਸੁਨਾਮੀ ਛੱਲਾਂ ਨਾ ਕਿਤੇ ਉੱਠ ਹੋਣ
ਸਮੁੰਦਰ ਨੇ ਨੀ ਉੱਥੇ ਕਹਿਰ ਗੁਜ਼ਾਰਿਆ, ਛੱਲਾਂ ਨੇ ਗੁਜ਼ਾਰਿਆ, ਦੋ ਦੋ ਸੌ ਫੁੱਟ ਉੱਚੀਆਂ ਛੱਲਾਂ, ਲਪੇਟ ਵਿੱਚ ਲੈ ਲਏ ਤਿੰਨ ਤਿੰਨ ਮੰਜ਼ਲੇ ਮਕਾਨ, ਕਿੱਥੇ ਜਾਂਦੇ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਹਨਾਂ ਗੱਲਾਂ ਨੂੰ ਖਤਮ ਨਹੀਂ ਕੀਤਾ, ਪਰ ਜਦ ਸਿੱਖ ਨੂੰ ਕਿਹਾ ਕਿਤੇ ਹੜ ਨਾ ਆ ਜਾਵੇ ਤੇਰੇ ਅੰਦਰ ਇਹਨਾਂ ਦਾ, ਫਿਰ ਕਿਸੇ ਦਾ ਕੁਛ ਨਹੀਂ ਵਿਗੜਨਾ, ਤੈਨੂੰ ਇਹ ਰੋੜ ਦੇਣਗੀਆਂ ਅੱਜ ਕੇ ਆਖੋ ਸਤ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਹਨਾਂ ਪੰਜਾਂ ਨੂੰ ਸਮੇਤ ਪਰਿਵਾਰ ਦੇ ਹੀ ਸਿੱਖਾਂ ਦੇ ਮਨ ਵਿੱਚੋਂ ਕੱਢ ਦਿੱਤਾ। ਮਾਰ ਕੱਢੇ ਤੁਧ ਸਪਰ ਵਾਰੇ, ਜੋ ਇਹਨਾਂ ਤੋਂ ਔਗਣ ਪੈਦਾ ਹੁੰਦੇ ਨੇ, ਕਾਮ ਤੋਂ ਬਹੁਤ ਬੁਰਾ ਔਗਣ ਪੈਦਾ ਹੁੰਦਾ। ਸਭ ਗ੍ਰਿਸਤੀ ਹੈ, ਧੀ ਭੈਣ ਦੀ ਇੱਜ਼ਤ ਤੋਂ ਵੱਖਰਾ ਕਰ ਦਿੰਦਾ ਬੰਦੇ ਨੂੰ। ਲੋਭ ਤੋਂ ਕੀ ਔਗਣ ਪੈਦਾ ਹੁੰਦਾ, ਗੁਰਦੁਆਰੇ ਦੀ ਗੋਲਕ ਦੀ ਵੀ ਪਰਖ ਨਹੀਂ ਰਹਿੰਦੀ। ਅੱਜ ਕੇ ਆਖੋ ਸਤ। ਸਕੇ ਭਾਈ ਦੀ ਪਰਖ ਨਹੀਂ ਰਹਿੰਦੀ, ਡੁਪਲੀਕੇਟ ਇੰਤਕਾਲ ਕਰਾ ਲ ਮੈਂ ਆਪਣੇ ਲੋ। ਅਹੰ ਬਸ ਕਿਹਦੀ ਪਰਖ, ਉਹਦਾ ਤਾਂ ਤੁਹਾਨੂੰ ਸੁਖਮਨੀ ਨੇ ਕਹਿ ਦਿੱਤਾ, ਕਿਸੇ ਨਾ ਵਧੇ ਆਪ ਅਹੰਕਾਰੀ। ਜਿਹਨੂੰ ਆਪਣੇ ਆਪ ਦਾ ਮਾਣ ਹੋ ਗਿਆ, ਉਹਨੇ ਮੰਨਣਾ ਹੀ ਨਹੀਂ ਵੀ ਦੁਨੀਆਂ ਚ ਮੇਤੇ ਬਿਨਾਂ ਕੋਈ ਹੋਰ ਹੈਗਾ। ਤੇ ਨਾਲ ਨਤੀਜਾ ਧਰਮ ਰਾਏ ਤਿਸ ਕਰੇ ਖੁਆਰੀ ਬਣਿਆ। ਮਹਾਰਾਜ ਨੇ ਸਮੇਤ ਔਗਣਾ ਦੇ, ਜਦੋਂ ਤੁਹਾਡੀ ਬਿਮਾਰੀ ਕੋਈ ਡਾਕਟਰ ਦੂਰ ਕਰਦਾ, ਤੁਹਾਨੂੰ ਭੁਲੇਖ ਹੈ ਕਿ ਤਾਂ ਆਪ ਹਟਾ ਤਾ, ਟੀਬੀ ਹਟਾ ਤੀ, ਉਸ ਟੀਬੀ ਦਾ ਅੰਦਰ ਪਰਿਵਾਰ ਬਣਿਆ ਹੋਇਆ ਸੀ ਜਰਾਸੀਮਾਂ ਦਾ, ਉਸ ਮਲੇਰੀਏ ਦਾ ਅੰਦਰ ਪਰਿਵਾਰ। ਜਦ ਤੱਕ ਉਹ ਪਰਿਵਾਰ ਖਤਮ ਨਹੀਂ ਹੋਊਗਾ, ਕਰੋਸੀਨ ਪੈਰਾਸੀਟਾਮੋਲ ਖਾ ਕੇ ਟੈਂਪਰੇਚਰ ਡਾਊਨ ਕਰ ਲੋਗੇ, ਪਰ ਤਾਪ ਨਹੀਂ ਹਟੂਗਾ। ਅੱਜ ਕੇ ਆਖੋ ਸਤ। ਜਦ ਤੱਕ ਜਰਾਸੀਮ ਖਤਮ ਨਹੀਂ ਹੁੰਦੇ, ਫੇਰ ਚੜ ਜਾਊਗਾ, ਫੇਰ ਚੜ ਜਾਊਗਾ। ਧੰਨ ਗੁਰੂ ਰਾਮਦਾਸ ਜੀ ਨੇ ਇਹਨਾਂ ਪੰਜਾਂ ਔਗਣਾਂ ਨੂੰ ਸਮੇਤ ਪਰਿਵਾਰਾਂ ਦੇ ਜੋ ਵਿਸ਼ੇ ਵਿਕਾਰ ਇਹਨਾਂ ਚੋਂ ਉੱਠ ਰਹੇ ਨੇ, ਬੁਰਿਆਈਆਂ ਸਿੱਖਾਂ ਦੇ ਅੰਦਰੋਂ ਸਾਰੇ ਹੀ ਖਤਮ ਕਰ ਦਿੱਤੇ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਾਰਿਆ। ਸ੍ਰੀ ਅੰਮ੍ਰਿਤਸਰ ਸਾਹਿਬ, ਧੰਨ ਹੈ ਗੁਰੂ ਰਾਮਦਾਸ ਜੀ ਨੇ ਨਗਰੀ ਵਸਾਈ। ਧੰਨ ਸੋ ਤੇਰਾ ਥਾਨ ਹੈ, ਆਪਾਂ ਹੀ ਨਹੀਂ ਕਹਿੰਦੇ, ਕੋਈ ਕੱਟੜਵਾਦੀ ਮੂਰਖ ਨਾ ਕਵੇ, ਹਰ ਕੌਮ ਦਾ ਬੰਦਾ ਕਹਿੰਦਾ। ਬਹੁਤ ਵੱਡਾ ਮੌਲਵੀ ਆਇਆ ਸ੍ਰੀ ਅੰਮ੍ਰਿਤਸਰ ਦੇ ਦਰਸ਼ਨ ਕਰਨ ਵਾਸਤੇ, ਕੋਈ ਵਰਲਡ ਲੈਵਲ ਦਾ ਇਹਨਾਂ ਦਾ ਵੱਡਾ ਸੀ ਉਹ, ਸੰਤ ਹਰਜਨ ਸਿੰਘ ਲੌਂਗੋਵਾਲੇ ਪ੍ਰੈਜੀਡੈਂਟ ਸੀ ਉਦੋਂ। ਜਦੋਂ ਇਹੋ ਜਿਹੇ ਬੰਦੇ ਆਉਂਦੇ ਆ, ਉੱਥੇ ਇੰਤਜ਼ਾਮ ਕਰਨਾ ਪੈਂਦਾ। ਆਓ ਭਗਤ ਵੀ ਕੀਤੀ ਉਹਦੀ, ਤੇ ਨਾਲ ਤੁਰੇ ਹਰਚੰਦ ਸਿੰਘ ਉਹਨੀ ਦਰਸ਼ਨ ਕਰਾਉਣ, ਪਰ ਕਰਮਾਂ ਵਿੱਚ ਕਿਤੇ ਐਵੇਂ ਥੋੜਾ ਲੰਘ ਜਾਣਾ। ਬਾਬਾ ਦੀਪ ਸਿੰਘ ਜੀ ਵੀ ਪ੍ਰਕਰਮਾਂ ਚ ਬੈਠੇ ਹੈ, ਅੱਜ ਕੇ ਆਖੋ ਸਤ। ਬਾਬਾ ਬੁੱਢਾ ਸਾਹਿਬ ਵੀ ਪ੍ਰਕਰਮਾਂ ਚ ਬੈਠੇ, ਦੁੱਖ ਭੰਜਨੀ ਬੇਰੀ ਵੀ ਪ੍ਰਕਰਮਾਂ ਚ, ਕਿਤੇ ਐਵੇਂ ਲੰਘ ਜਾਣਾ ਆਪਾਂ ਨੇ। ਗੁਰਸਿੱਖ ਦੇ ਦੱਸਦੇ ਗਏ ਇਹ ਬੂੰਗੇ ਕਿਹੜੇ ਨੇ, ਇਹ ਬਾਬਾ ਦੀਪ ਸਿੰਘ ਦੀ ਫੋਟੋ ਕਿਉਂ ਲੱਗੀ ਹੈ, ਬਹੁਤ ਸਹਿਜ ਨਾਲ। ਤੇ ਉਹ ਮੌਲਵੀ ਸਾਹਿਬ ਕਹਿੰਦੇ, ਸੰਤ ਜੀ ਮੈਂ ਥੋੜਾ ਚਿਰ ਹੁਣ ਬਾਹਰ ਜਾਊਂਗਾ, ਬਾਕੀ ਦੀ ਯਾਤਰਾ ਆ ਕੇ ਕਰੂੰਗਾ। ਪੁੱਛਿਆ ਕੋਈ ਸਰੀਰ ਦੀ ਕਿਰਿਆ ਕਰਨ ਜਾਣਾ, ਇੱਥੇ ਸਭ ਕੁਝ ਇੰਤਜ਼ਾਮ ਹੈ, ਬਾਥਰੂਮ ਬਣੇ ਨੇ, ਰੈਸਟਰੂਮ ਬਣੇ ਨੇ, ਤੁਸੀਂ ਜਾਣਾ ਕਿਉਂ ਹੈ ਬਾਹਰ? ਧੰਨ ਸੋ ਤੇਰਾ ਥਾਨ ਹੈ। ਉਹ ਮੌਲਵੀ ਸਾਹਿਬ ਕਹਿੰਦੇ, ਸੰਤ ਜੀ ਮੇਰੀ ਨਿਵਾਜ਼ ਦਾ ਟਾਈਮ ਹੋ ਗਿਆ, ਮੈਂ ਨਿਵਾਜ਼ ਪੜ੍ਹਨ ਬਾਹਰ ਜਾਣਾ। ਉਹ ਨਹੀਂ ਖਿਝਾਉਂਦੇ,
ਮੇਰੇ ਹਣਦੇ ਨੂੰ ਪਤਾ ਹਲ ਵਾਹੁੰਦਾ ਮੁਸਲਮਾਨ ਬਲਦ ਖੜਾ ਕੇ ਵਾਹਣ ਵਿੱਚ ਨਵਾਜ ਪੜਦਾ ਹੁੰਦਾ ਸੀ, ਟ੍ਰੇਨ ਵਿੱਚ ਡੱਬੇ ਵਿੱਚ ਨਵਾਜ ਪੜਦੇ ਮੈਂ ਦੇਖੇ ਆ ਸਫ਼ਰ ਕਰਦੇ। ਨਵਾਜ ਦਾ ਟਾਈਮ ਮੁਸਲਮਾਨਾਂ ਦੇ ਸਾਰੇ ਸਕੂਲ ਬੰਦ ਹੋ ਜਾਣਗੇ, ਰਿਸੈਸ ਅੱਧੀ ਛੁੱਟੀ ਉਦੋਂ ਹੁੰਦੀ ਹੈ ਉਹਨਾਂ ਦੀ ਜਦੋਂ ਨਿਵਾਜ ਦਾ ਟਾਈਮ ਹੁੰਦਾ। ਫਰੇਰ ਕੋਲੇ ਜਾ ਕੇ ਦੇਖਦੇ ਹੁਣ ਵੀ ਹੈਗੇ ਸਕੂਲ, ਘੜੀ ਨੀ ਉਹਨਾਂ ਨੇ ਵੇਖਣੀ, ਅੱਧੀ ਛੁੱਟੀ ਨਿਵਾਜ ਦੇ ਟਾਈਮ ਹੋ, ਉਹ ਨੀ ਖੁੰਝਦੇ ਨੀ। ਮੇਰਾ ਨਿਵਾਜ ਦਾ ਟਾਈਮ ਹੋ ਗਿਆ, ਸੰਤ ਹਰਜੰਤ ਸਿੰਘ ਕਹਿੰਦੇ ਫਿਰ ਬਾਹਰ ਕਾਹਤੇ ਜਾਣੇ, ਬਾਹਰ ਕਿਉਂ ਜਾਣੇ? ਕਹਿੰਦੇ ਹਰਿਮੰਦਰ ਹੈ, ਸਿੱਖਾਂ ਦਾ ਗੁਰਦੁਆਰਾ ਹੈ ਬਹੁਤ ਵੱਡਾ ਇੱਥੇ। ਸੰਤ ਕਹਿੰਦੇ ਅਸੀਂ ਕੋਲ ਖੜਦੇ ਹਾਂ, ਪ੍ਰਕਰਮਾ ਚ ਨਵਾਜ ਪੜ ਕੇ ਆਖੋ ਸਭ, ਤੈਨੂੰ ਪਤਾ ਨੀ ਇਹਦੀ ਨੀਂਹ ਪੱਥਰੇ ਮੁਸਲਮਾਨ ਨੇ ਰੱਖੀ ਹੈ, ਤੂੰ ਤਾਂ ਦੇਖਣ ਆਏ। ਨਿਵਾਜ ਪੜੀ ਪ੍ਰਕਰਮਾ ਦੇ ਵਿੱਚ, ਯਾਤਰਾ ਕੀਤੀ, ਕਦੇ ਅੰਮ੍ਰਿਤਸਰ ਜਾਇਓ ਰੋਜ਼ ਨਾਮਚਾ ਪੜੇ ਉੱਥੇ ਦਾ, ਰੋਜ਼ ਨਾਮਚਾ ਜਾਂਦਾ ਹੋਇਆ ਮੌਲਵੀ ਲਿਖ ਕੇ ਗਿਆ, ਹੋ ਮੁਸਲਮਾਨ ਵੀਰੋ ਜੇ ਖੁਦਾ ਨੂੰ ਮਿਲਣਾ ਤਾਂ ਹਰਿਮੰਦਰ ਸਾਹਿਬ ਆ ਜਾਓ, ਆਖੋ ਸਭ ਇੱਥੇ ਵਸਦਾ ਖੁਦਾ। ਕਹਿੰਦਾ ਮੈਨੂੰ ਦੁੱਖ ਹੈ ਕਿ ਮਸੀਤ ਵਿੱਚ ਜਾ ਕੇ ਸਿੱਖ ਜਪਜੀ ਨਹੀਂ ਪੜ ਸਕਦਾ, ਪਰ ਇੰਨਾ ਧਨ ਥਾਂ ਨੇ ਜਿੱਥੇ ਮੈਨੂੰ ਅਲਾਊਡ ਕਰ ਦਿੱਤਾ ਤੁਸੀਂ ਨਵਾਜ ਪੜੋ। ਤੂੰ ਕੀ ਪੜੇਗਾ? ਛੇ ਮੁਸਲਮਾਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਅੱਜ ਕੇ ਆਖੋ ਐਸਾ ਥਾਨ, ਧਨ ਸੋ ਤੇਰਾ ਥਾਨ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਤੂੰ ਆ ਕੇ ਬੈਠਿਆ। ਇੱਕ ਹਾੜ 1678 ਨੂੰ ਜਿੱਥੇ ਟੱਕ ਲਾਇਆ ਤੂੰ ਆ ਕੇ, 313 ਥਾਨ ਹੈ ਸ੍ਰੀ ਅੰਮ੍ਰਿਤਸਰ। ਅਗਲੀ ਤੁਕ ਧਨ ਤੇਰਾ ਪੈਸ਼ਕਾਰਿਆ, ਫਾਰਸੀ ਦਾ ਸ਼ਬਦ ਹੈ, ਪੈਸ਼ਕਾਰ ਹੁੰਦਾ ਆਦਰ ਸਤਿਕਾਰ, ਕਿਸੇ ਨੂੰ ਜੀ ਆਇਆ ਕਹਿਣਾ, ਖੁਸ਼ ਆਮਦੀਦ ਕਹਿਣਾ, ਕਿਸੇ ਆਏ ਦਾ ਸਤਿਕਾਰ ਕਰਨਾ। ਰਾਏ ਸੱਤਾ ਜੀ ਕਹਿੰਦੇ ਤੇਰਾ ਅੰਮ੍ਰਿਤਸਰ ਵੀ ਧੰਨ ਹੈ ਜਿੱਥੇ ਤੂੰ ਬੈਠਾ, ਤੂੰ ਵੀ ਧੰਨ ਹੈ, ਤੇਰੇ ਜਿੰਨਾ ਸਤਿਕਾਰ ਹੁੰਦਾ ਵੀ ਮੈਂ ਕਿਸੇ ਦਾ ਨੀ ਦੇਖਿਆ। ਅੱਜ ਕਿਹਾ ਖੋਸ ਇੱਕ ਹਰੀਦਾਸ ਕਵੀ ਹੋਏ ਨੇ, ਬਹੁਤ ਉੱਚੀ ਕੋਟੀ ਦੇ ਉਦਾਸੀ ਸਾਧੂ, ਉਹ ਜਦ ਗਏ ਯਾਤਰਾ ਕਰਨੇ, ਉਹਨੇ ਇੱਕ ਦੋਹਰਾ ਲਿਖਿਆ ਕਿਤਾਬਾਂ, ਕਹਿੰਦਾ ਬੈਕੁੰਠ ਨੂੰ ਤੇ ਹਰਿਮੰਦਰ ਨੂੰ ਮੈਂ ਤਖੜੀ ਚ ਪਾ ਕੇ ਤੋਲਿਆ। ਬੈਕੁੰਠ ਨੂੰ ਇੱਕ ਬਾਲੜੇ ਚ, ਇੱਕ ਨੂੰ ਹਰਿਮੰਦਰ ਸਾਹਿਬ। ਕਹਿੰਦਾ ਜਿਹੜਾ ਹੌਲਾ ਸੀ ਉੱਪਰ ਨੂੰ ਉੱਠ ਗਿੜਿਆ, ਜਿਹੜਾ ਭਾਰਾ ਸੀ ਧਰਤੀ ਤੇ ਆ ਗਿਆ। ਅੱਜ ਕੇ ਆਖੋ ਸਮਝ ਗਏ ਹੋ? ਮੁਸਲਮਾਨ ਬੇਸ਼ਤ ਮੰਗਦੇ ਨੇ ਉੱਪਰ ਸੱਤਵੇਂ ਆਕਾਸ਼ ਚ, ਕਹਿੰਦਾ ਹੌਲਾ ਸੀ ਜਿਹੜਾ ਉੱਪਰ ਨੂੰ ਚਲਿਆ ਗਿਆ। ਬੈਕੁੰਠ ਔਰ ਹਰਿਮੰਦਰ ਕੋ ਤੋਲਿਓ ਹਰੀ ਹਰਦਾਸ, ਗੌਰਵ ਹੋ ਸੋ ਧਰ ਰਿਹੋ ਹੌਲੋ ਚੜੋ ਆਕਾਸ਼। ਇੱਥੇ ਤੱਕ ਬੜੇ ਧੰਨ ਸੋ ਤੇਰਾ ਥਾਨ ਹੈ, ਕਿਤੇ ਸ਼ਰਧਾ ਬਣੂਗੀ ਆਪਣੀ। ਭਾਈ ਸਾਹਿਬ ਡਾਕਟਰ ਵੀਰ ਸਿੰਘ ਜੀ, ਤੁਸੀਂ ਉਹਨੂੰ ਵਿਦਵਾਨ ਜਾਣਦੇ ਹੋ, ਬਹੁਤ ਵਿਦਵਾਨ ਸੀ। ਮੈਂ ਗੁਰੂ ਦੀ ਹਜ਼ੂਰੀ ਵਿੱਚ ਕਹਿੰਦਾ ਇੱਕ ਪੂਰਨ ਸੰਤ ਸੀ ਡਾਕਟਰ ਵੀਰ ਸਿੰਘ, ਸੰਤ ਪੂਰਨ ਗੁਰਸਿੱਖ ਸੀ ਡਾਕਟਰ ਵੀਰ ਸਿੰਘ। ਇੰਨਾ ਸਿਮਰਨ, ਇੰਨਾ ਸ਼ਬਦ ਸੁਰਤ ਦਾ ਮੇਲ, ਇਹ ਜਿਹੜੇ ਗ੍ਰੰਥ ਅੱਜ ਲੋਕ ਸਾਡੇ ਵਿਦਵਾਨ ਪੜ੍ਹਦੇ ਆ, ਕਿਤੇ ਐਵੇਂ ਫੁੱਟ ਪਏ ਕੋਈ ਸੁਰਤ ਉੱਚੀ ਗਈ ਹੋਈ ਸੀ ਉੱਚੀ। ਗੱਲਾਂ ਤੇ ਉਹੀ ਹੋਣੀਆਂ, ਬਾਣੀ ਉਹੀ, ਕਥਾ ਕੀਰਤਨ ਉਹੀ ਹੈ,
ਸੁਰਤ ਦੀ ਭਾਵਨਾ ਜਿਉਂ ਜਿਉਂ ਉੱਚੀ ਉੱਠਦੀ ਹੈ ਉਹਨਾਂ ਗੱਲਾਂ ਵਿੱਚ ਰਸ ਆਉਣ ਲੱਗ ਜਾਂਦਾ, ਉਹੀ ਗੱਲਾਂ ਤੁਹਾਨੂੰ ਨਵੀਆਂ ਦਿਖਣ ਲੱਗ ਪੈਣ। ਸੁਰਤ ਉੱਚੀ ਉੱਠੀ, ਐਡੇ ਵੱਡੇ ਵਿਦਵਾਨ ਜਿਨ੍ਹਾਂ ਦੀ ਕੋਠੀ ਵਿੱਚ 105 ਤਰ੍ਹਾਂ ਦਾ ਗੁਲਾਬ ਲੱਗਿਆ ਹੋਇਆ ਸੀ, 105 ਤਰ੍ਹਾਂ ਦਾ ਗੁਲਾਬ, ਐਡੀ ਉੱਚੀ ਵਸਤਾ ਤੁਹਾਨੂੰ ਪਤਾ ਨਹੀਂ ਹੋਣਾ। ਉਹ ਨਿਰਮਲੇ ਸਾਧੂਆਂ ਦੇ ਚੇਲੇ ਸੀ, ਨਿਰਮਲ ਸੰਪਰਦਾਇ ਭਾਈ ਡਾਕਟਰ ਵੀਰ ਸਿੰਘ ਜੀ ਦੀ, ਜਿਨ੍ਹਾਂ ਨੇ ਪੜ੍ਹਾਇਆ ਉਹਨਾਂ ਨੂੰ। ਕੀ ਕਰਦੇ ਹੁੰਦੇ ਸੀ ਕਿਸੇ ਨੂੰ ਨਹੀਂ ਦੱਸਣਾ, 1 ਵਜੇ ਹਰਿਮੰਦਰ ਸਾਹਿਬ ਜਾਂਦੇ ਹੁੰਦੇ ਸੀ ਡਾਕਟਰ ਵੀਰ ਸਿੰਘ, ਭੇਖ ਬਦਲ ਕੇ। ਕੀ ਕਰਦੇ ਹੁੰਦੇ ਸੀ? ਪਰਿਕਰਮਾ ਧੋਂਦੇ ਹੁੰਦੇ ਸੀ ਆਪ ਜਾ ਕੇ ਹਰਿਮੰਦਰ ਸਾਹਿਬ ਡਾਕਟਰ ਵੀਰ ਸਿੰਘ। ਨਿਤਨੇਮ ਜਿੰਨਾ ਚਿਰ ਸਰੀਰ ਚੱਲਦਾ ਰਿਹਾ ਕਿਸੇ ਨੂੰ ਦੱਸਣਾ ਨੀ, ਚੇਲੇ ਚਟੜੇ ਨੀ ਨਾਲ ਲਿਜਾਣੇ। ਅਸੀਂ ਤਾਂ ਹਰਿਮੰਦਰ ਸਾਹਿਬ ਵੀ ਜਾਵਾਂਗੇ, ਪਹਿਲਾਂ ਵੀਡੀਓ ਵਾਲੇ ਨੂੰ ਕਹੋਗੇ ਉੱਥੇ ਮੇਰੀਆਂ ਫੋਟੋਆਂ ਤਾਰੀ ਹਰਿਮੰਦਰ ਦੇ ਨਾਲ, ਮੇਰੀਆਂ ਫੋਟੋਆਂ ਤਾਰੀ। ਨਹੀਂ ਨਹੀਂ, ਇਹ ਕੋਈ ਗੁਰਮਤ ਦੀ ਗੱਲ ਨੀ, ਕਿਸੇ ਨੂੰ ਗੁੱਸੇ ਹੋਣਾ ਲੱਗੋ, ਹੋਣ ਦੋ। ਹਰਿਮੰਦਰ ਨੂੰ ਆਪਣੇ ਨਾਲ ਮਿਲਾਉਣ ਦੀ ਕੋਸ਼ਿਸ਼ ਨਾ ਕਰੋ, ਹਰਿਮੰਦਰ ਨਾਲ ਮਿਲਣ ਦੀ ਕੋਸ਼ਿਸ਼ ਕਰੋ। ਉਲਟ ਕਿਰਿਆ ਹੋ ਗਈ ਸਾਡੀ, ਕਿਸੇ ਨੂੰ ਨੀ ਦੱਸਣਾ। ਕੀ ਵੇਖਿਆ ਉਹਨਾਂ ਨੇ ਉੱਥੇ? ਇੱਕ ਜੋਗੀਆਂ ਦਾ ਮਹੰਤ, 2-2 ਗਜ ਲੰਮੀਆਂ ਉਹਦੀਆਂ ਜਟਾਂ, ਸਵਾ ਮਲੀ ਮੁੰਦਰਾਂ ਪਾਈਆਂ ਹੋਈਆਂ। ਉਹ ਕੀ ਕਰਦਾ ਹੁੰਦਾ ਸੀ ਜੋਗੀ? ਭਾਈ ਵੀਰ ਸਿੰਘ ਤਾਂ ਕੱਪੜੇ ਨਾਲ ਧੋਂਦੇ ਸੀ ਪ੍ਰਕਾਰਾਂ ਨੂੰ, ਉਹ ਆਪਣੀਆਂ ਜਟਾਂ ਨਾਲ ਧੋਂਦਾ ਹੁੰਦਾ ਸੀ ਜੋਗੀ। ਚੁਬਾ ਮਾਰਨਾ, ਜਟਾਂ ਗਿੱਲੀਆਂ ਕਰਨੀਆਂ, ਆਪਣੇ ਕੇਸਾਂ ਨਾਲ ਹਰਿਮੰਦਰ ਸਾਹਿਬ ਦੀਆਂ ਪ੍ਰਕਰਮਾਂ ਉਹਨੂੰ ਧੋਣਾ ਕੇਸਾਂ ਦੇ। ਭਾਈ ਵੀਰ ਸਿੰਘ ਨੇ ਆਪ ਲਿਖੀ ਹੈ ਗੱਲ, ਕਿਸੇ ਦੀ ਸੁਣੀ ਹੋਈ ਨੀ। ਕਹਿੰਦਾ ਮੇਰੀ ਅਜੇ ਅਵਸਥਾ ਉੱਥੇ ਪੁੱਜੀ ਨਹੀਂ ਸੀ। ਕਹਿੰਦਾ ਮੈਂ ਮਨ ਵਿੱਚ ਕੀਤਾ ਵੀ ਇਹ ਸਾਧ ਨੂੰ ਪੁੱਛਾਂ, ਤੂੰ ਜਟਾਂ ਨਾਲ ਕਾਹਤੇ ਧੋਣਾ ਪ੍ਰਕਰਮਾ ਨੂੰ? ਇੱਥੇ ਕੱਪੜੇ ਹੈ ਜਦ ਹੈਗਾ ਸਾਰਾ ਉੱਥੇ ਪਿਆ ਜਿਹਨੇ ਧੋਣੀਆਂ ਜਾ ਕੇ। ਕਹਿੰਦੇ ਮੇਰੇ ਮਨ ਚ ਥੋੜਾ ਜਿਹਾ ਇਹੋ ਜਿਹਾ ਸੀ ਵੀ ਲੋਕਾਂ ਨੂੰ ਦਿਖਾਉਣ ਖਾਤਰ ਕਰਦਾ ਹੈ, ਅੱਜ ਕਿਹਾ ਖੁਸ਼ ਭਾਵਨਾ ਜੇ ਉੱਪਰ ਪੁੱਜੀ ਨੀ। ਸੁਖੀਏ ਕਹੋ ਭੇਖ ਹੈ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗ। ਮੈਂ ਕਹਿੰਦਾ ਇੱਛਾ ਕੀਤੀ ਇਹਨੂੰ ਪੁੱਛਾਂ, ਪਰ ਕਹਿੰਦਾ ਸਾਲ ਲੰਘ ਗਿਆ, ਮੇਰੇ ਵਿੱਚ ਹੌਸਲਾ ਨਹੀਂ ਪਿਆ ਉਸ ਬਾਬੇ ਦੇ ਸਾਹਮਣੇ ਜਾ ਕੇ ਗੱਲ ਕਰਾਂ। 1 ਸਾਲ ਬੀਤ ਗਿਆ, ਜਦ ਜਾਣਾ ਗਿਆ ਆ ਕੀ ਪੁੱਛਾਂ ਜਾ ਕੇ? ਜਦ ਸਾਲ ਬੀਤ ਗਿਆ, ਡਾਕਟਰ ਵੀਰ ਸਿੰਘ ਜੀ ਕਹਿੰਦੇ ਕਿਤੇ ਮਨ ਦੀ ਮਨ ਵਿੱਚ ਇਹ ਨਾ ਰਹਿ ਜਾਵੇ ਇਹ ਕੋਈ ਕਾਰਨ ਹੈ ਜਿਹੜਾ ਜੱਟਾਂ ਦੇ ਨਾਲ ਧੋਂਦੇ, ਉਹ ਕਾਰਨ ਲੱਭੋ। ਪਰ ਸਾਲ ਬੀਤ ਗਿਆ ਕਿਤੇ ਐਵੇਂ ਨਾ ਲੰਘ ਜਾਵੇ। ਡਾਕਟਰ ਵੀਰ ਸਿੰਘ ਕਹਿੰਦੇ ਫਿਰ ਮੈਂ ਅੰਦਰ ਗਿਆ ਦਰਬਾਰ ਸਾਹਿਬ, ਗੁਰੂ ਰਾਮਦਾਸ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮੈਂ ਤਾਂ ਉਹਨੂੰ ਬੁਲਾ ਨਹੀਂ ਸਕਦਾ, ਉਹਨੂੰ ਇਹ ਕਹਿ ਦੇ ਮੈਨੂੰ ਬੁਲਾ ਲਵੇ। ਕਿਸੇ ਅਵਸਥਾ ਦੀਆਂ ਗੱਲਾਂ ਨੇ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈ ਸ਼ਿਕਾਰਿਆ, ਇੰਨਾ ਸਤਿਕਾਰ ਇੰਨੀ ਇੱਜ਼ਤ। ਕਹਿੰਦੇ ਮੈਂ ਅੰਦਰ ਅਰਦਾਸ ਕੀਤੀ ਜਾ ਕੇ ਕਿ ਕਿਰਪਾ ਕਰ ਗੁਰੂ ਰਾਮਦਾਸ, ਉਸ ਬਾਬੇ ਨੂੰ ਇਹ ਕਹਿ ਦੇ ਮੈਨੂੰ ਬੁਲਾ ਲਓ। ਭਾਈ ਵੀਰ ਸਿੰਘ ਕਹਿੰਦੇ ਜਦੋਂ ਅਰਦਾਸ ਕਰਕੇ ਮੈਂ ਬਾਹਰ ਨਿਕਲਿਆ ਨਾ, ਉਹ ਜਟਾਂ ਹੱਥ ਵਿੱਚ ਫੜੀ ਡਿਊਟੀ ਦੇ ਮੂਹਰੇ ਖੜਾ, ਡਿਊਟੀ ਦੇ ਮੂਹਰੇ, ਤੇ ਮੈਨੂੰ ਪਤਾ ਕੀ ਕਿਹਾ ਉਹਨੇ ਸਾਧੂ ਨੇ? ਕਹਿੰਦੇ ਉਹ ਜੋਗੀ ਮੈਨੂੰ ਕਹਿੰਦਾ ਸਿੱਖਾ
ਛੋਟੀ ਜੀ ਗੱਲ ਪਿੱਛੇ ਕਿੱਥੇ ਫਰਮਾਇਸ਼ ਕਰਕੇ ਆਏ ਅੱਜ ਕੇ ਆਖੋ ਇੱਥੇ ਪਤਾ ਲੱਗਦਾ ਸਾਧੂ ਦਾ ਤੁਸੀਂ ਤਾਂ ਫਸ ਗਏ ਹੋਈ ਇੰਨੀ ਛੋਟੀ ਗੱਲ ਸਿਰੇ ਦੇ ਜੱਜ ਕੋਲ ਗਏ ਤੂੰ ਦੱਸ ਕੀ ਪੁੱਛਣਾ ਮੈਂ ਤੂੰ ਹੀ ਪੁੱਛ ਲੈ ਭਾਈ ਵੀਰ ਸਿੰਘ ਕਹਿੰਦੇ ਮੇਰੇ ਪੈਰਾਂ ਵਿੱਚੋਂ ਧਰਤੀ ਨਿਕਲ ਗਈ ਇਹ ਤਾਂ ਕੋਈ ਕਾਰਨ ਹੈ ਜਿਹੜਾ ਜੱਟਾਂ ਨਾਲ ਤੋਂ ਮੈਨੂੰ ਤਾਂ ਭੁਲੇਖਾ ਸੀ ਕਹਿੰਦੇ ਮਹਾਂਪੁਰਸ਼ੋ ਮੈਂ ਗਲਤੀ ਕੀਤੀ ਹੈ ਪੁੱਛਣਾ ਨਹੀਂ ਸੀ ਚਾਹੀਦਾ ਪਰ ਹੁਣ ਅਰਦਾਸ ਅੰਦਰ ਕਰਿਆ ਹੈ ਹੁਣ ਭਾਵਨਾ ਥੋਤੋਂ ਲੁਕਾਉਣੀ ਨਹੀਂ ਮੈਨੂੰ ਸਾਲ ਦੋ ਸਾਲ ਹੋ ਗਿਆ ਦੇਖਦੇ ਨੂੰ ਜੋਗੀ ਮਤ ਵਿੱਚ ਜਟਾ ਨੂੰ ਬਹੁਤ ਉੱਤਮ ਮੰਨਿਆ ਜਾਂਦਾ ਰਹਿਤ ਹੈ ਉਹਨਾਂ ਦੀ ਤੁਸੀਂ ਜਟਾ ਨਾਲ ਜਟਾ ਨੂੰ ਪੱਥਰਾਂ ਤੇ ਫੇਰਦੇ ਹੋ ਇਹ ਬਚਨ ਕਹਿਣਾ ਮੇਰੇ ਮੂੰਹ ਤੋਂ ਨਿਕਲ ਗਏ ਘਬਰਾਹਟ ਵਿੱਚ ਕਹਿ ਲਓ ਪ੍ਰਭਾਵ ਕਹਿ ਲਓ ਸਾਧੂ ਦਾ ਜਦੋਂ ਮੈਂ ਕਿਹਾ ਕਿ ਪੱਥਰਾਂ ਉੱਤੇ ਜਟਾਂ ਫੇਰਦੇ ਹੋ ਮੈਂ ਕਾਰਨ ਪੁੱਛਣਾ ਮਹਾਂਪੁਰਸ਼ ਬੱਬਾ ਮਾਰ ਕੇ ਰੋ ਪਏ ਮੇਰੇ ਸਾਹਮਣੇ ਟੱਪ ਟੱਪ ਹੰਝੂ ਡਾਕਟਰ ਵੀਰ ਸਿੰਘ ਕਹਿੰਦੇ ਮੈਂ ਸਮਝ ਗਿਆ ਕੋਈ ਮਹਾਨ ਗਲਤੀ ਹੋਈ ਹੈ ਮੇਰੇ ਮਹਾਨ ਗਲਤੀ ਮੈਂ ਹੱਥ ਬੰਨੇ ਮਹਾਂਪੁਰਸ਼ੋ ਨਿੱਕੇ ਜੇ ਸਵਾਲ ਤੋਂ ਤੁਸੀਂ ਰੋਏ ਕਿਉਂ ਜਿਹੜਾ ਮੈਂ ਕਵਾਂ ਤੁਹਾਨੂੰ ਧੰਨ ਸੋ ਤੇਰਾ ਥਾਨ ਹੈ ਮਹਾਂਪੁਰਸ਼ ਕਹਿੰਦੇ ਸਿੱਖਾ ਐਡਾ ਵਿਦਵਾਨ ਤੂੰ ਗੁਰੂ ਦਾ ਸਿੱਖ ਮੈਂ ਤੇਰੇ ਬੋਲਾਂ ਤੇ ਰੋਇਆ ਕਿਹੜੇ ਬੋਲਾਂ ਤੇ ਤੈਨੂੰ ਇਹ ਪੱਥਰ ਦਿਖਦੇ ਨੇ ਅੱਜ ਕੇ ਆਖੋ ਇਸ ਸ਼ਬਦ ਨੇ ਮੇਰੇ ਸੱਟ ਮਾਰੀ ਯਾਰ ਚੁਭਦੀ ਰਹੂਗੀ ਤੈਨੂੰ ਪੱਥਰ ਦਿਖਦੇ ਨੇ ਪ੍ਰਕਰਮਾਂ ਦੇ ਤੂੰ ਪੁੱਛਦੇ ਜਟਾਂ ਕਿਉਂ ਫੇਰਦੇ ਜਦ ਮੈਂ ਇੱਥੇ ਜਟਾਂ ਨਾਲ ਪ੍ਰਕਰਮਾਂ ਨੂੰ ਧੋਨੇ ਮੈਨੂੰ ਗੁਰੂ ਰਾਮਦਾਸ ਦੇ ਚਰਨ ਦਿਖਦੇ ਨੇ ਅੱਜ ਕੇ ਆਖੋ ਸਭ ਮੈਂ ਪੱਥਰ ਤੇ ਜਟਾਂ ਕਦੇ ਫੇਰੀਆਂ ਹੀ ਨਹੀਂ ਪੱਥਰ ਤੇ ਜਟਾਂ ਦਾ ਕੀ ਮਤਲਬ ਮੈਂ ਤਾਂ ਗੁਰੂ ਰਾਮਦਾਸ ਦੇ ਚਰਨ ਤੋਂ ਚਰਨ ਫੜ ਲਏ ਡਾਕਟਰ ਵੀਰ ਸਿੰਘ ਜੀ ਨੇ ਕਹਿੰਦਾ ਮੈਂ ਕਿਸੇ ਸਾਧ ਨੂੰ ਮੱਥਾ ਨਹੀਂ ਸੀ ਟੇਕਿਆ ਤਾਂ ਪੜਾਉਣ ਵਾਲੇ ਗੁਰੂ ਨੂੰ ਇਹ ਪ੍ਰਕਰਮਾ ਚ ਉਹਦੇ ਫੜੇ ਮੇਰੇ ਬਹੁਤ ਗਲਤੀ ਹੋਈ ਹੈ ਹਰਿਮੰਦਰ ਸਾਹਿਬ ਦੀਆਂ ਪ੍ਰਕਰਮਾ ਮੈਨੂੰ ਪੱਥਰ ਦਿਖਦੀਆਂ ਨੇ ਧੰਨ ਸੋ ਤੇਰਾ ਥਾਨ ਹੈ ਮੈਂ ਅਰਦਾਸ ਕਰਦਾ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਜਿੱਦਣ ਸਾਨੂੰ ਉੱਥੇ ਬੁਲਾਓ ਸਾਨੂੰ ਵੀ ਤੇਰੇ ਚਰਨਾਂ ਦੇ ਦਰਸ਼ਨ ਹੋ ਜਾਣ ਸਾਨੂੰ ਸੰਖ ਮਰਮਰ ਨਾ ਦਿਖੇ ਮਹਾਤਮਾ ਬੁੱਧ ਬੁੱਧ ਸ਼ਬਦ ਕਿੱਥੋਂ ਬਣੇ ਬੁੱਤ ਬੁੱਤ ਬੁੱਧ ਨੇਪਾਲੀ ਭਾਸ਼ਾ ਦੇ ਵਿੱਚ ਥੱਥਾ ਹੈ ਨਹੀਂ ਥੱਥੇ ਦੀ ਜਗ੍ਹਾ ਥੱਥੇ ਦੀ ਜਗ੍ਹਾ ਥੱਥਾ ਵਰਤਿਆ ਜਾਂਦਾ ਥੋੜੀ ਅੰਗਰੇਜ਼ੀ ਵਿੱਚ ਕਈ ਹੈ ਨਹੀਂ ਹੈਗਾ ਥੱਥਾ ਟੀ ਆਰ ਐਚ ਮਿਲਾਉਣਾ ਪਊਗਾ ਚੱਚਾ ਹੈਗਾ ਉਹ ਅੰਗਰੇਜ਼ੀ ਚ ਸੀ ਆਰ ਐਚ ਮਿਲਾਉਣਾ ਪਊ ਕਈ ਭਾਸ਼ਾ ਵਿੱਚ ਕਈ ਸ਼ਬਦ ਨਹੀਂ ਨੇਪਾਲੀ ਸ਼ਬਦ ਵਿੱਚ ਭਾਸ਼ਾ ਦੇ ਵਿੱਚ ਤਦਾ ਨਹੀਂ ਹੈ ਤਦਾ ਬੁੱਤ ਬੁੱਧ ਬੁੱਧ ਬੁੱਤ ਕਿਉਂ ਬੁੱਧ ਨੇ ਬੁੱਤ ਬਣਾਇਆ ਕਿਤੇ ਵਸਤਾ ਪੁੱਜ ਜਾਵੇ ਨਾ ਉਹ ਬੁੱਤ ਹੀ ਮਹਾਤਮਾ ਬੁੱਧ ਦਿਖੂਗਾ ਅੱਜ ਕੇ ਆਖੋ ਸਭ ਬੁੱਤ ਪ੍ਰਸਤੀ ਵਿੱਚ ਨਹੀਂ ਜਾਣਾ ਕਿਉਂ ਬੁੱਤ ਦੀ ਪੂਜਾ ਕਰਦੇ ਨੇ ਉਹ ਸਾਨੂੰ ਨਹੀਂ ਹੁਕਮ ਕਰਨ ਦਾ ਤੈਨੂੰ ਪੱਥਰ ਹੀ ਭਗਵਾਨ ਦੇਖਣ ਲੱਗ ਜਾਵੇ ਅੱਜ ਕੇ ਆਖੋ ਸਭ ਕਿਵੇਂ ਕਰ ਦਿਓ ਮੈਨੂੰ ਪੱਥਰ ਏ ਸੀ ਜਿਹਨੂੰ ਤੰਨੇ ਨੇ ਰੋਟੀਆਂ ਖੜਾਈਆਂ ਅੱਜ ਕੇ ਆਖੋ ਸਭ ਪੱਥਰ ਏ ਸੀ ਜਿਹਨੂੰ ਨਾਮਦੇਵ ਨੇ ਦੁੱਧ ਪਿਲਾਇਆ
ਕੋਈ ਮੇਰੇ ਵਰਗਾ ਕਵੇ ਨਾ ਮੰਨਦੇ, ਨਮਿਤ ਨਾਮ ਦੇ ਉਹ ਦੂਧ ਪਿਆ। ਸੁੱਕੀਆਂ ਰੋਟੀਆਂ ਕਿੱਥੋਂ ਖਾਧੀਆਂ? ਕਈ ਕਹਿ ਦਿੰਦੇ ਆ ਤੁਹਾਡੇ ਮੇਰੇ ਵਰਗੇ, ਸੁਣਿਆ ਹੋਣਾ ਤੁਸੀਂ ਜ਼ਰੂਰ, ਕਹਿੰਦੇ ਪੱਥਰ ਵਿੱਚੋਂ ਭਗਵਾਨ ਨਿਕਲ ਆਇਆ। ਕਈ ਵਾਰ ਸੁਣੀ ਹੋਣੀ ਆ ਗੱਲ ਤੁਸੀਂ ਤਿੰਨੇ ਨੂੰ, ਉਹਨਾਂ ਨੂੰ ਪੁੱਛਿਆ ਕਰੋ ਵੀ ਪੱਥਰ ਵਿੱਚ ਭਗਵਾਨ ਦਾ ਡਰਾਇੰਗ ਰੂਮ ਬਣਾਇਆ ਤਾ, ਬੈਡਰੂਮ ਤਾਂ ਉਹਦਾ, ਉਹ ਪੱਥਰ ਚੋਂ ਤਾਂ ਨਿਕਲਦਾ ਜੇ ਬਾਹਰ ਨਾ ਹੁੰਦਾ। ਕੀ ਬਾਹਰ ਭਗਵਾਨ ਹੈ ਨਹੀਂ ਸੀ? ਪੱਥਰ ਚੋਂ ਨਿਕਲਿਆ ਨੀ, ਪੱਥਰ ਹੀ ਭਗਵਾਨ ਦੇਖਣ ਲੱਗ ਪਿਆ। ਅੱਜ ਆਖੋ ਸਭ ਗੱਲ ਹੀ ਨਹੀਂ ਹੋਈ। ਤੁਹਾਡੇ ਭਰਾ ਧੰਨੇ ਜੱਟ ਨੂੰ ਪੱਥਰ ਭਗਵਾਨ ਦਿਖਿਆ, ਤੁਹਾਨੂੰ ਇਨਸਾਨ ਭਗਵਾਨ ਨਹੀਂ ਦਿਖਦਾ। ਅੱਜ ਆਖੋ ਸਭ, ਤੁਹਾਨੂੰ ਬੰਦਾ ਬੰਦਾ ਨਹੀਂ ਦਿਖਦਾ, ਭਗਵਾਨ ਤਾਂ ਦਿਖਣਾ ਕਿੱਥੇ? ਧਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ਼ਕਾਰ। ਆਓ ਭਗਤ ਜੀ ਆਇਆ ਵੈ ਲਕਮ ਕਹਿਣਾ, ਕਿਸੇ ਆਏ ਦਾ ਸਤਿਕਾਰ ਕਰਨਾ, ਉਹ ਵੀ ਧਨ ਹੈ, ਕਿਉਂਕਿ ਇੰਦਰ ਵਰਗਿਆਂ ਨੂੰ ਵੀ ਤੇਰੇ ਦਰ ਤੇ ਆਉਣਾ ਪਿਆ, ਤੇਰੀ ਸ਼ਰਨ ਲੈਣੀ ਪਈ। ਨਾਨਕ ਤੂੰ ਹੈ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਧੰਨ ਭਾਈ ਸੱਤਾ ਜੀ, ਤੇਰਾ ਨਾਂ ਜ਼ਰੂਰ ਰਾਮਦਾਸ ਹੈ, ਪਰ ਨਾਨਕ ਵੀ ਤੂੰ ਹੀ ਹੈ, ਲਹਿਣਾ ਵੀ ਤੂੰ। ਨਾਨਕ ਤੂੰ ਲਹਿਣਾ ਕਹੀਏ, ਗੁਰੂ ਅੰਗਦ ਵੀ ਤੂੰ ਹੀ, ਗੁਰ ਅਮਰ ਤੂੰ ਵਿਚਾਰਿਆ, ਅਮਰਦਾਸ ਵੀ ਤੂੰ ਹੀ ਹੈ। ਇੱਕ ਦਿਨ ਡਿਟੇਲ ਵਿੱਚ ਤੁਹਾਨੂੰ ਬੇਨਤੀ ਕੀਤੀ ਸੀ, ਜੁਦੇ ਨਹੀਂ ਸਮਝਣਾ ਦੱਸਾਂ ਗੁਰੂਆਂ ਨੂੰ, ਸਮਝੀ ਬੈਠੇ। ਕਈਆਂ ਘਰਾਂ ਚ ਦੇਖਿਆ ਇੱਕੋ ਗੁਰੂ ਦੀ ਫੋਟੋ ਸਾਰੇ ਕਮਰਿਆਂ ਚ, ਦੂਏ ਦੀ ਲਾਉਣ ਗਈ ਨਹੀਂ। ਗੁਰੂ ਨਾਨਕ ਦੇਵ ਗੋਬਿੰਦ ਰੂਪ ਪ੍ਰਮਾਣ ਦਿੱਤਾ ਸੀ ਤੁਹਾਨੂੰ ਭਾਈ ਸੰਤੋਖ ਸਿੰਘ ਜੀ ਦਾ, ਇੱਕ ਰਾਜਾ ਦਿਨ ਵਿੱਚ 10 ਪੁਸ਼ਾਕਾਂ ਬਦਲਦਾ, ਫੌਜ ਵਿੱਚ ਜਾਊਗਾ ਕੱਪੜੇ ਹੋਰ ਪਾਊਗਾ, ਮਹਿਮਾਨਾਂ ਕੋਲ ਜਾਊਗਾ ਵਰਦੀ ਹੋਰ ਪਾਊਗਾ, ਸ਼ਿਕਾਰ ਖੇਡਣ ਜਾਊਗਾ ਵਰਦੀ ਹੋਰ ਪਾਊ, ਕਚਹਿਰੀ ਵਿੱਚ ਜਾਊਗਾ ਵਰਦੀ ਹੋਰ ਪਾਊਗਾ, ਮਹਿਲਾਂ ਵਿੱਚ ਜਾਊਗਾ ਕੱਪੜੇ ਹੋਰ ਪਾਊਗਾ। ਭਾਈ ਸੰਤੋਖ ਸਿੰਘ ਜਿਉਂ ਇੱਕ ਅਧਪਤ ਕੋਸ਼ਿਸ਼ ਤਜਕ ਸੂਰਜ ਪ੍ਰਕਾਸ਼, ਇੱਕ ਰਾਜਾ ਦਿਨ ਵਿੱਚ ਕਿੰਨੇ ਕੱਪੜੇ ਬਦਲਦਾ, ਬੈਠਤ ਦੂਤੀ ਸਭਾ ਮੈਂ ਸਜ ਕੇ ਕੱਪੜੇ ਬਦਲ ਕੇ ਦੂਜੀ ਜਗ੍ਹਾ ਚਲੇ ਜਾਂਦੇ। ਭਾਈ ਸਾਹਿਬ ਕਹਿੰਦੇ ਉਸ ਰਾਜੇ ਨੇ ਕੱਪੜੇ ਬਦਲੇ ਆ, ਰਾਜਾ ਤਾਂ ਨਹੀਂ ਬਦਲਿਆ, ਕੱਪੜੇ ਬਦਲਣ ਕਰਕੇ ਰਾਜਾ ਤਾਂ ਬਦਲਿਆ ਨਹੀਂ, ਰਾਜਾ ਤੋਂ ਹੀ ਰਹੇ ਨਾ। ਨਾਨਕ ਦੀ ਜੋਤ ਨੇ 10 ਸਰੀਰ ਰੂਪੀ ਕੱਪੜੇ ਬਦਲੇ, ਨਾਨਕ ਨਹੀਂ ਬਦਲਿਆ। ਸਤਨਾਮ ਕਰਮੀ ਆਵੇ ਕੱਪੜਾ, ਸਰੀਰ ਇੱਕ ਕੱਪੜਾ ਹੈ, ਨਾਨਕ ਨਹੀਂ ਬਦਲਿਆ, ਉਹਦੀ ਜੋਤ ਨੇ 10 ਕੱਪੜੇ ਬਦਲੇ। ਤੁਹਾਨੂੰ ਵਹਿਮ ਹੈ ਜੁਦੇ ਜੁਦੇ, ਹੁਣ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਜੀ ਨੇ ਅਰਦਾਸ ਕਰਨੀ ਹੈ, ਇੱਥੋਂ ਹੀ ਸਿੱਖਿਆ ਲੈ ਲਓ, ਇੱਕੋ ਸੀ। ਗੁਰੂ ਗ੍ਰੰਥ ਸਾਹਿਬ ਵਿੱਚ 6 ਗੁਰੂਆਂ ਦੀ ਬਾਣੀ ਹੈ, ਕੇਵਲ 6 ਦੀ, 3 ਗੁਰੂ ਸਾਹਿਬਾਂ ਨੇ ਬਾਣੀ ਉਚਾਰੀ, ਉਹ ਨਹੀਂ 6ਵੇਂ 7ਵੇਂ 8ਵੇਂ ਨੇ ਇੱਕ ਤੁਕ ਵੀ ਨਹੀਂ ਉਚਾਰੀ, ਨਹੀਂ ਉਚਾਰੀ, 10ਵੇਂ ਨੇ ਉਚਾਰੀ ਹੈ, ਉਹ ਮਹਾਰਾਜ ਵਿੱਚ ਸ਼ਾਮਲ ਨਹੀਂ ਕੀਤੀ, ਰਹਿ ਗਏ 6, ਪਹਿਲੇ ਤੋਂ 5ਵੇਂ ਤੱਕ, ਫਿਰ 9ਵੇਂ ਗੁਰੂ ਤੇਗ ਬਹਾਦਰ ਜਿਹਨਾਂ ਦਾ ਗੁਰਪੁਰਬ, 6 ਹੋ ਗਏ ਨਾ। ਤੇ ਫਿਰ ਅਰਦਾਸ ਕਰਨੀ ਚਾਹੀਦੀ ਹੈ 6 ਗੁਰੂਆਂ ਦੀ ਜਾਗਦੀ ਜੋਤ, ਕਿਉਂਕਿ ਬਾਣੀ ਤਾਂ 6 ਦੀ ਹੈ, ਅਰਦਾਸ ਕੀਤੀ ਜਾਂਦੀ ਹੈ 10 ਗੁਰੂਆਂ ਦੀ ਜਾਗਦੀ ਜੋਤ। ਕੋ ਪਤਾ ਲੱਗਿਆ, ਜੇ ਜੁਦੇ ਜਿਉਂਦੇ ਹੁੰਦੇ ਤਾਂ 6 ਦਾ ਨਾਂ ਲਿਆ ਜਾਂਦਾ, ਇੱਕੋ ਹੈ ਤਾਂ ਹੀ 10ਾਂ ਦੀ ਜਾਗਦੀ ਜੋਤ। ਤੁਹਾਡੇ ਘਰ ਦੀ ਮਿਸਾਲ ਦਵਾਂ, ਜੇ ਤਾਂ 4 ਭਰਾ ਇਕੱਠੇ
ਤਾਂ ਚਾਰਾਂ ਦਾ ਨਾਂ ਲਿਆ ਜਾ, ਉਹ ਵੀ ਅਖੰਡ ਪਾਠ ਕਰਾਇਆ। ਜੇ ਜੁਦੇ ਜੁਦੇ ਫਿਰ ਇੱਕ ਦਾ ਹੀ ਲੈ ਹੋਊਗਾ, ਸਤਨਾਮ ਸਿੱਧੀ, ਫਿਰ ਤਿੰਨ ਛੱਡ ਦੇਣੇ। ਨਹੀਂ ਛੱਡੇ ਚਾਰ ਗੁਰੂ ਜਿਹੜੇ ਬਾਹਰ ਸੀ, ਭਾਵੇਂ ਬਾਣੀ ਵਿੱਚ ਨਹੀਂ ਹੈ ਪਰ ਦਸਾਂ ਪਾਤਸ਼ਾਹ ਦੀ ਯਾਦ ਵੀ। ਨਾਨਕ ਤੂੰ ਹੈ ਲੈਣਾ ਤੂੰ, ਗੁਰ ਅਮਰ ਤੂੰ ਵਿਚਾਰਿਆ, ਗਾਹਾਂ ਪਦਵੀ ਕੀ ਮਿਲ ਗਈ ਤੈਨੂੰ। ਗੁਰ ਡਿੱਠਾ ਤਾਂ ਮਨ ਸਾਦਾ ਰਿਹਾ। ਇੱਥੇ ਗੁਰ ਇੱਕ ਵਚਨ ਨਹੀਂ ਹੈ, ਬਹੁ ਵਚਨ ਹੈ। ਜਿਨ੍ਹਾਂ ਨੇ ਗੁਰੂ ਨਾਨਕ ਦੇ ਦਰਸ਼ਨ ਕਰ ਲਏ, ਜਿਨ੍ਹਾਂ ਨੇ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰ ਲਏ, ਜਿਨ੍ਹਾਂ ਨੇ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰ ਲਏ, ਧੰਨ ਗੁਰੂ ਰਾਮਦਾਸ ਜੀ ਜਿਨ੍ਹਾਂ ਨੇ ਤੇਰੇ ਦਰਸ਼ਨ ਕਰ ਲਏ, ਉਹਨਾਂ ਨੇ ਆਪਣੇ ਮਨ ਨੂੰ ਸੁਧਾਰ ਲਿਆ। ਆਖੋ ਸਤਨਾਮ, ਉਹਨਾਂ ਦਾ ਮਨ ਨਿਰਮਲ ਹੋ ਗਿਆ, ਸੁਧਾਰਿਆ, ਸੋਧ ਲੈਣਾ, ਸ਼ੁੱਧ ਕਰ ਲੈਣਾ। ਸਦਾਹਾਰਿਆ, ਸੱਸਾ ਜੁਦਾ ਕਰ ਦੋ, ਸ੍ਰੇਸ਼ਟ ਜਗ੍ਹਾ ਟਿਕ ਗਿਆ। ਧਾਰ ਟਿਕਣਾ, ਉੱਤਮ ਜਗ੍ਹਾ ਟਿਕ ਗਿਆ। ਕਿੱਥੇ? ਚੰਗੇ ਗੁਣਾਂ ਵੱਲ ਟਿਕ ਗਿਆ, ਨੇਕੀ ਤੇ, ਪਰਉਪਕਾਰ ਤੇ ਟਿਕ ਗਿਆ। ਗੁਰ ਡਿੱਠਾ ਤਾਂ ਮਨ, ਐਵੇਂ ਥੋੜੋ ਪੜ੍ਹਦੇ ਰੋਜ, ਦਰਸ਼ਨ ਪਰਸੀ ਹੈ ਗੁਰੂ ਕੇ, ਜਨਮ ਮਰਨ ਦੁੱਖ। ਇਸ ਗੁਰੂ ਦੇ ਤਾਂ ਦਰਸ਼ਨਾਂ ਵਿੱਚ ਇਤਨੀ ਸ਼ਕਤੀ ਹੈ, ਦਰਸ਼ਨ ਨਿਮਖ ਤਾਪ ਤ੍ਰਈ ਮੋਚਨ। ਐਸਾ ਇੱਕ ਨਿਮਖ ਸਾਡੇ ਗੁਰੂ ਦੇ ਦਰਸ਼ਨ ਤਿੰਨਾਂ ਤਾਪਾਂ ਦਾ ਨਾਸ ਕਰ ਦੇਣ। ਆਖੋ ਤਾਪ ਤ੍ਰਈ, ਤਿੰਨੇ ਤਾਪ, ਮੋਚਨ ਸੰਸਕ੍ਰਿਤ ਦਾ ਸ਼ਬਦ ਹੈ, ਨਾਸ ਕਰ ਦੇਣਾ, ਖਤਮ ਕਰ ਦੇਣਾ। ਏਡੇ ਦਰਸ਼ਨ, ਜਿਨ੍ਹਾਂ ਨੇ ਗੁਰੂ ਦੇ ਦਰਸ਼ਨ ਕੀਤੇ, ਮਨ ਟਿਕ ਗਿਆ, ਮਨ ਸ਼ੁੱਧ ਹੋ ਗਿਆ। ਕਿਉਂਕਿ ਜਿਹਦੇ ਦਰਸ਼ਨ ਕੀਤੇ ਉਹ ਸਿੱਧ ਸ਼ੁੱਧ ਸੀ, ਉਹ ਟਿਕਿਆ ਹੋਇਆ ਸੀ, ਸਹਿਜ ਅਵਸਥਾ ਵਿੱਚ ਸੀ। ਗੁਰ ਡਿੱਠਾ ਤਾਂ ਮਨ ਸਾਧਾਰਿਆ। ਦੋਏ ਤੁਕਾਂ ਪੜ੍ਹੇ ਜੀ ਫਿਰ। ਨਾਨਕ ਤੂੰ ਹੈ, ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ, ਗੁਰ ਡਿੱਠਾ ਤਾਂ ਮਨ ਸਾਧਾਰਿਆ। ਦੂਜਾ ਅਰਥ ਲੈ ਲੋ, ਨਾਨਕ ਕੌਣ ਹੈ? ਪੰਜਾਬੀ ਉਹ ਬੈਠੇ ਆ, ਥੋੜਾ ਜਾ ਤੁਸੀਂ ਕੋਸ਼ਿਸ਼ ਕਰਿਓ। ਜਦ ਤੁਸੀਂ ਕਹਿੰਦੇ ਆ ਤੂੰ ਹੀ ਪਰਮਾਤਮਾ, ਉਦੋਂ ਹੀ ਕਹੋਗੇ ਨਾ। ਜਦ ਤੂੰ ਹੀ ਸ਼ਬਦ ਮੂੰਹ ਚੋਂ ਨਿਕਲੂਗਾ, ਸਿੱਧਾ ਡਾਇਰੈਕਟ ਸੰਬੰਧ ਵਾਹਿਗੁਰੂ ਦੇ ਨਾਲ, ਤੂੰ ਹੀ। ਹੁਣ ਰਾਏ ਸੱਤਾ ਜੀ ਕਹਿੰਦੇ, ਨਾਨਕ ਨੂੰ ਨਾਨਕ ਨਾ ਸਮਝਿਓ, ਨਾਨਕ ਵੀ ਵਾਹਿਗੁਰੂ ਤੂੰ ਹੀ ਸੀ, ਗੁਰ ਅੰਗਦ ਵੀ ਉਹੀ ਵਾਹਿਗੁਰੂ ਤੂੰ ਹੀ ਸੀ, ਗੁਰ ਅਮਰ ਤੂੰ। ਅਮਰਦਾਸ ਬਾਬਾ ਤੇਜ ਭਾਨ ਦੇ ਪੁੱਤਰ ਨਹੀਂ ਸੀ, ਸਿੱਧੇ ਅਕਾਲ ਪੁਰਖ ਦਾ ਰੂਪ, ਤੇਰੀ ਉਪਮਾ ਤੋਹੇ ਬਣਦਾ। ਜੇ ਉਹ ਤਿੰਨ ਤੂੰ ਹੀ ਸੀ, ਗੁਰੂ ਰਾਮਦਾਸ ਤੂੰ ਵੀ ਉਹੀ ਐ। ਅੱਜ ਕੇ ਆਖੋ ਸਤਨਾਮ, ਨਾਨਕ ਤੂੰ ਲੈਣਾ ਤੂੰ ਹੈ, ਆਪਾਂ ਕਹਿ ਦਾਂਗੇ ਤੂੰ ਹੀ ਹੈ। ਉੱਥੇ ਪ੍ਰਮਾਤਮਾ ਵਾਚਕ, ਗੁਰੂ ਨਾਨਕ ਦੇਵ ਗੋਬਿੰਦ ਰੂਪ ਆਪ ਨਰੈਣ, ਤੇ ਜਿਨ੍ਹਾਂ ਨੇ ਰੱਬ ਦੇ ਰੂਪ ਦੇ ਦਰਸ਼ਨ ਕਰ ਲਏ, ਫਿਰ ਮਨ ਕਿੱਥੇ ਜਾਊਗਾ? ਮਨ ਵਿੱਚ ਮੈਲ ਕਿੱਥੇ ਰਹੂਗੀ? ਉਹ ਤਾਂ ਐਸਾ ਨਿਰਮਲ ਹੋ ਜਾਏਗਾ ਕਿ ਰੱਬ ਨੂੰ ਵੀ ਤੇਰੇ ਦਰਸ਼ਨਾਂ ਨੂੰ ਆਉਣਾ ਪਊਗਾ। ਕਬੀਰ, ਮਨ ਨਿਰਮਲ ਭਇਆ ਤਾਂ ਹੀ ਤਾਂ ਫਿਰ ਰੱਬ ਨੂੰ ਆਉਣਾ ਪਿਆ। ਕੰਮ ਕਰਾਵਣ ਆਇਆ ਰਾਮ, ਕੋਈ ਨਿਰਮਲਤਾ ਸੀ। ਇਹ ਪੌੜੀ ਹੈ ਜੇ ਇੱਥੇ ਸਮਾਪਤ ਹੋਈ ਹੈ, ਅੱਠਵੀਂ ਸੁਣ ਸਮਾਪਤੀ ਦੀ ਪੌੜੀ। ਇਹ ਤਿੰਨ ਪੌੜੀਆਂ ਲੰਮੀਆਂ ਸੁਣੀਆਂ ਤੁਸੀਂ, ਗੁਰੂ ਅਮਰਦਾਸ, ਗੁਰੂ ਰਾਮਦਾਸ। ਉੱਪਰਲੀਆਂ ਪੌੜੀਆਂ ਛੋਟੀਆਂ ਸੀ ਜਿਹੜੀਆਂ ਪਹਿਲੀਆਂ ਸੀ।
ये तीन पौड़ियां लंबिया क्यों है? इन्हां दी करामात इन्हां रागियां दे सामने दर्शन होंदे सी। आखो गुरु अमरदास दे समय भी कीर्तन करने वाले ओही सी, पुराने रागी सी। चौथे पातशाह दे दर्शन सामने कीते सी, पंजवें पातशाह दे कोले रहिंदे सी। जेड़ी सामने चीज देखी होवे वो विस्तारे होंदी है, सब कुछ सामने आ जांदा। हुण पंजवीं पौड़ी भी लंबी है जो श्री गुरु अर्जन देव जी दे प्रथाए है। महान सागर भर दिता गुरु दे जीवन दा इन्हां पौड़ियां विच है। अठे पौड़ियां इतिहास गुरु नानक तो लेके गुरु नानक देव लेके पंजवें पातशाह तक। इस सत्ते ने एक पौड़ी छेवें पातशाह दी भी विचारी है, छेवें पातशाह वह भी हैगी। वो भीड़ पई है एक जगह, तुहानू दस दांगे जे दर्शन करने। उहदे विच इस वार दियां नौ पौड़ियां ने, वो छेवें पातशाह दे प्रथाए है, वो इस विच नहीं चढ़ी हैगी। इत्थे पंजवें पातशाह तक अठ पौड़ियां चढ़ियां। बहुत धन्नवाद तुहाडा, बड़े प्यार सत्कार दे नाल, बहुत ध्यान नाल, अंदर भुख पैदा करके गुरु दे शब्द। बस एवी ना कहा करो हरदेव सिंह दी कथा चंगी है, नहीं नहीं, जद अंदर भुख होंदी है ना, सुकी रोटी भी स्वाद लगती है। आखो सत जे भुख ना होवे, पंजाबी दा मुहावरा है, नींद ना मंगे सथरा ते भुख ना मंगे स्वाद। मेरे आंदे नूं पता है जद नींद आ जांदी सी ना, गन्ने कट दे पत्ती भरे समझी दा सी। आखो सत डंगर चार दे किकरा हेठे। अपनी तां गल छड्डो, तुहाडा बाबा नानक भी तां किकरे हेठे सुता सी। आखो सत नींद आ जावे मंजा नहीं डीकदी, भुख लग जावे स्वाद नहीं डीकदी, फिर तां कह दीदा कोई रात दी पई ओ दे दो। जद अंदर भुख हुंदी है गुरु दे वचना दी, मैनू खिमा कर दे, कोई माण की गल ना कहो, भुख भी तुहानू आप नहीं लगती, कोई अंदर डाइजेस्टिंग पावर है, फंक्शन चलता है, वो फंक्शन गड़बड़ हो जाए लगन तो हट जाएगी। इथे भी कोई फंक्शन चलता है, जाते भुख लगती है। अज के आखो वो फंक्शन कमजोर हुंदा जावे, गुर शब्द की भुख कटनी शुरू हो जाए। वो फंक्शन ठीक चले, मेदा ठीक चले, सुकियां रोटियां खांदे नूं भी भुख लगती रहू, चने भी हाजम कर देगा, छोले भी। जद भुख लगी हुंदी है ना शब्द की, फिर गुरु दे कैड़े बचन भी हजम हो जाते ने। अज के आखो सतनाम, भुख तो बिना खाओ खीर भी हजम नहीं होनी, कड़ा प्रसाद भी नहीं हजम होना, बोझ बन जूगा अंदर। थोड़ा मैं सत्कार कर दे, तुसी गुरदेव दे बचनां दी भुख लेके आउंदे, प्यास लेके आउंदे, जिस करके गुरु दे बचन थानू प्यारे लगते, सुंदर लगते ने। किसी बंदे बुंदे दी इत्थे गल नहीं, आप कथा आप सुनने। बेशुमार अथा अगणत तोले, ज्यों बुलावो त्यों। बहुत बहुत वड्डा धन्नवाद महाराज। इसे तरह हुण दो दिन की सेवा तुहाडे चरणा विच है, आपां गुरु कृपा करे ये वार पूरी हो सके। सतगुर ते तुहाडी संगत दा सहयोग चाहीदा है। पिछले दिन का जो दीवान ने उहदे विच इस वार तो पूर्ण होने तो बाद एक तुहानू जिहड़े 20-25 दिन तुहाडे कोल रहे ने चरणा विच सेवा बख्शी है, तुसी उदन तुहानू घर लिजाण वास्ते एक गुरु का वचन देना है। वह पिछले दीवान विच धन्नवादी है मैं गुरमुख प्यारे सार कुलवीर सिंह, कमलजीत कौर जी,
यूपी दी संगत वालों इथे आने मुंडे यूपी तो आए हुए ने उन्होंने भी सरदार कुल बीबी कुलदीप कौर जी दलवीर सिंह जी बहादुर सिंह जी सारनिका सिंह जी निर्मल सिंह जी इन्होंने उचेची माया बख्शी है। गरीब दा मुख गुरु की गोलक बहुत धन्यवाद थोड़ी माया सतगुर सबलीकरण जिन्हां को होर समय वो भी अपने चरणा की धूड़ बख्शते हुए प्यार सत्कार बख्शते हुए एदा ही सेवा करन दा बल बख्शन। टेलीफोन आए सी कई क्योंकि असी बोलता सी कि टेपा मुक गईया सीढ़िया वो जिथे हुण संगत सुनदी है भाई वो आ गए ने 200 सैट उदम करके किसी आने वाले को मंगाए ने सर गजन सिंह उन्होंने सो जिन्हां नूं लोड़ होवे ले जा सकदे। एक मैं उचेचा धन्नवाद करदे सरदार गुरशरण सिंह जी मैनेजिंग डायरेक्टर अमृत बाणी रेडियो वाले दा उचेचा धन्नवाद है उन्हां दा जो तुहाडे इंग्लैंड विच नहीं पता नहीं किन्ने मुल्कां चो दास नूं फोन आए। मैं न्यूजीलैंड तो बोलदा है मैं आस्ट्रेलिया तो बोलदा है कनेडा अमरीका की तो गल नहीं ये उन्होंने उद्यम किया होया जो रेडियो राही वैबसाइट राही घर घर बैठे नूं गुरु दे बचन पहुंचा रहे ने समैथा गुरुद्वारे दे प्रोग्राम सरदार गुरशरण सिंह उन्हां दा भी बहुत बहुत धन्नवाद है अमृत बाणी रेडियो वालियां दा महाराज उन्होंने होर बल बख्शन सची सुची सेवा करके गुरु का सदा घर घर पहुंचाते रहन। वाहिगुरु जी का खालसा वाहिगुरु जी की फतेह।